मैं वैसे तुम दस दिना मैं ना तो कोई विद्वान हाँ ना मैं कोई ज्ञानी बंदा मैं तो एक रिटायर्ड आदमी हो गई सर आर्मी जिंदगी गुजारी है सिर्फ गुरी का दोस्त माल कोई नहीं शक्ति कोई नहीं मैं तो थोड़े वर्ग इंसान ही है मेरा तो गुरी का जो प्यार से दोस्ती से वो 1962 पंजाबी से समझ लेना मेरी 1962 तो शुरू हुई थी मेरे अंकल जो पिंड टायर गए थे पटवारी डुगरी एयरपोर्ट उन्होंने पटवारी पोस्टिंग हुई मैं भी डुगरी गया पहले दिन जाके स्कूल से एडमिशन ली तो सारे बच्चे खेल रहे थे एक बच्चा चुप क्या बैठा मैं भी नवा सी मैं भी किसी को नहीं जानता सी मैं बच्चा बैठा से को गया उन्होंने पूछा तुम खेल रहे सारे बच्चे खेल रहे थे उन्होंने कोई जवाब नहीं उन्होंने यही कहा तुम कौन मैं कहा जी मैं तो अब स्कूल से एडमिशन ली है तो मेरे अंकल इतने पटवारी आए डुगरी मैं अच्छी स्कूल पहले दिन आए बस वो दिन से साडा 62 अप्रैल का महीना से कि शाम तक साथ इन्नी दोस्ती हो गई मैंने याद है कि जो असं वापस घर आ रहे थे छुट्टी होने तो बाद असं एक दूजे के मोढ़े से हाथ रखा हुआ से तो गल्ला मारने कर पिंड जिदा कि पूरे तो बाईपास कह देने फिर नहीं कह देने पिंड फिर नहीं जाके वादा करके असं जुदा हो गए तो सवेरे इतने इकट्ठे होवे फिर आप स्कूल जाए सदा रूटीन बन गया इकट्ठे होना एक जगह पर फिर स्कूल जाना शाम वक् वक् हो जाना कुछ देर बाद इन्ना प्यार हो गया कि जो गुरु के घर बैठे हैं तो उ सौ जाते मेरे घर होंगे उ सौ जाना ये साड़ा प्यार से मैंने भी याद है कि जनवरी 1963 चढ़िया मैं गुरु ने कहा दोस्त आप जो उ सौ एक जगह होनी चाहिए दिन च मैं क्या जो सरकारी मकान से पटवारी को लाभ होया हुआ भी आप एक मकान चलाया गया परिवार का जिसे असं रहते स्कूल जी अपने कुत्ता पजामा तो कुत्ते लेके आ गए 1963 मैं तो गुरु जी ने इकट्ठे रहना शुरू किया साढ़े को एक मंजी होंगी थी मैं तो गुरु जी तकरीबन 16-17 साल एक मंजी से सौंदे रहे बड़ा लंबा पीरियड है मैं नहीं लगता किसी होर दोस्तों का इन्ना प्यार हो कि 16-17 साल एक मंजी से इकट्ठे सुते हो वो हार्डवेयर नहीं सी होंगे मंजी होंगी एक सारी तुम खाना खाते कदम गुरु जी ने साफ कर देनी सारी कदम मैं कर देनी एक साइकिल होंगे जी साढ़े को पहला स्कूल गए फिर बड़े हुए होर साइकिल ले लिया मलेरपुर का कॉलेज तकरीबन साढ़ा 20 किलोमीटर होगा दूरी असी जाना अद्धे रास्ते गुरु ने सैकल चलाना अद्धे रास्ते मैं सैकल चलाना असं बंडिया होया से भी इतने तक तो हो गया इतों तुम्हें चलाना इतना मैं चलाना जो मेरी बारी होनी तो बड़ी बारी इन्ना हवा का जो प्रेशर होना मेरे तो पसीने पसीने हो जाना मैं तो सैकल ना चलना मैं गुरु जी कहना दोस्त तुम सैकल चला मैं क्यों चल पर गुरु जी कदम भी मना नहीं करते गुरु जी कहते ठीक है छिपके बैठ मैं चलाना गुरु जी ने सैकल चलाना मैं पिछले बैठ जाना तो जो हवा का रुख से गुरु जी कसम खा कहना सर हवा का रुख ही बदल जाता है जो हवा अगर तो इन्नी जोर से आती थी वो हवा ने इन्ना प्रेशर मारना कि गुरु जी आराम पैदल मारते ही सैकल दौड़ता रहता पर मैं नहीं समझ सकया कि छिपके का दोस्त कौन है की है खैर छोटी छोटी गलत तो बहुत हो बहुत गुरु जी ने मैं देखा भी साढ़े ना कुछ अलग है बहुत देखा पर जी सब पहली जी गल मैंने दिखाई उन्होंने कि सब दसिया कि मैं तो गुरु जी एक मंजी से सौंदे होंगे से तो रात को गुरु जी ने बैठ जाना सारी सारी रात को तपस्या करते घड़ी तो नहीं होंगी मेरे को उस टाइम पिंड च नहीं घड़ी किसी को होंगी बस ये कहने अद्धी रात होगी गुरु जी ने बैठ जाना सारी रात तपस्या करती छोटे होंगे की कोई प्रॉब्लम नहीं थी जो उन्हें बड़े हुए साड़ी दोनों की हाइट भी लंबी सी तो गुरु जी ने बैठ जाना मैं मंजी उत्ते एक साइड से लेट जाना तो सारी रात राइट साइड मेरी नीचे आ रही मैं सवेरे दर्द होने लग जाना मैं गुरु जी कहना यार रात को ना लेटा करो बैठा करो तुम्हें सवेरे बैठ लो जो करना दिने कर लो रात को मैं परेशान हो जाता सारी रात एक साइड से लेटा रहना यार गुरु जी मैंने कुछ देर तक टालते रहे टालते रहे एक दिन मैं जिद फट गई मैंने अभी भी याद है असं मार्च का महीना से 20 मार्च से 30 मार्च के विचाले कोई डेट से 1970 मैं जिद फट गई अच्छा दोस्त जो तुम करते या नहीं हटते तो मैं ये दसो करते कि मैं सारी रात पहले तो गुरु जी टालते रहे जब मैं नहीं टलिया तो गुरु जी कहते शिफ्ट बैठ मैं तेन अच्छे दस ही देना मैं टिका गुरु तो बैठी सी मैं उनके पैरों वाल बैठ गया साढ़े बेचारे तकरीबन आ बैठी जी गुरु बैठी इन्नी ही डिस्टेंस की दो फुटा हो बच्चा किटा करता कहते शिव अखा बंद कर लै मैं क्या दोस्त अखा बंद करने की लड़ है तुम मैं दिखाई नहीं दे रहे बिल्कुल ही पिंड लाइट उदो हूँ नहीं सी आप मिट्टी के तेल इन्ना कि दीवा होंगे कि असं दोनों पढ़ते होंगे मैं क्या दीवा अपने बंद कराया हुआ तुम्हें मैं नहीं दिखाई दे रहे नहीं शिव को अखा बंद कर लै गुरु जी ने ज़्यादा कहने से मैं अखा बंद कर लिया हार्डली 10 सैकेंड होए से अखा बंद करिए कहते शिव अखा खोल के देखना मैं ठीक करना
अज भी जब मैं देखना मैं सीन जो मेरी अखा मुझे आया मेरे सिर में अंदर क्योंकि कंपनी आ जाती है कि मेरे 1.5 फुट से जितने नेगा से उतने चान से ते साक्षात शिव भोलेनाथ जी के रूप में जय गुरु जी जय गुरु जी। मैं इन्ना डर गया क्योंकि सानू पिंड के बच्चे डरा दे सी कोई नेरा हो गया भूत आ जाऊगा घर आ जाऊगी बड़े राजू भूत आ बड़ा डरा सानू कदम किसी भूत तो कदम पहले मैं डर गया कि कौन आ गया की आ गया पर एकदम सोचा कि मैं तो मंदिर से देखना मैं तो कैलेंडर से देखना क्योंकि शिव भोलेनाथ जी ने मतलब की बार देखा एक बस ख्याल ही आया भी मैं देख रहा हूँ भी शिव भोलेनाथ जी ने सोच ही ऐसे देखा अखा चप के द्वारा अखा खोलिया द्वारा फिर नेरा सी नेरे चो आ जाए कहने शिव कुछ होर देखना चाहना मैं क्या नहीं दोस्त तुम कर दो मैं नहीं अच्छा तुम दूसरा ये गुरु जी ने 1970 दिखाया कि शिव तेरा दोस्त की है कौन है कि रह लिया पर वो ब्रेन वाश कर देंगे नहीं चाहते कि शिव किसी को दसे इस तू पे ना किसी उन्होंने पेरेंट्स में बापू मस्त राम जी ना माता सरजीत कौर ना इन्होंने भैन भाई में किसी को नहीं पता कि ये जो निर्मल सिंह इन्हों का बेटा है वो साक्षात शिव भोलेनाथ जी का किसी को नहीं पता बहुत गल् बनाई ने उनकी भैन है गुरु जी वो कहते गुरु जी पैर पदम है तुम सुने शायद उन्होंने कोई पदम नहीं सी ना उन्होंने जन्म से कोई कहना जी जो पैदा हुआ गुरु जी लाइट आ गई चानन हो गया एक नाग देवता है बहुत लोगों ने गल् बनाई ऐसा कुछ नहीं सी गुरु जी के पेरेंट्स तक 1980 तक 52 का बस से 1980 तक गुरु जी को यह कह रहे थे तू कम नहीं करता तू फिर ना तेन शिव ने कम कर लाया तू आप लाल उठा लिया मतलब 1980 तक उन्होंने नहीं पता भी की शक्ति है मैंने उन्होंने दिखाया 1970 के दोस्त की है तो ब्रेन वाश कर देंगे उस तो 2 महीने बाद की गल है दुबली पिंड एक खूह हूँ सी दुबली मेरा एक होर दोस्त हूँ सी उन्होंने भी निर्मल सिंह निकनेम पापा कहने होंगे उन्होंने गुरु जी को निकनेम मैं बिल्ला कहना हूँ सी अज तक मैं बिल्ले कहना रहा बिल्ले की हाल है बिल्ले बस अब बिल्ला बिल्ला करते करते मेरा दोस्त चला गया पर उन्होंने प्रेजेंस अभी भी साड़ी खैर असं तीनों दोस्त बाहर जाते खेतों किसी पेड़ के नीचे बैठना पढ़ना उस तो बाद खूह हूँ सी मेरा दूजा दोस्त से जंप मारते खूह के खूह एक चौड़ा हूँ व्डा हूँ जिस खेतों में पानी देंगे हूँ तो खूह खत्म हो गए पहले खूह होंगे मिंडा खेतों में पानी देने वास्ते असी मैं मेरे दोस्त ने खूह खड़ा जंप मारना थले नीचे पानी स्विमिंग करनी थक जाना बाहर आ जाना एक मैं गुरु ने कहा दोस्त तुम चलो जंप लाओ तुम से कभी स्विमिंग नहीं आती कहीं रोड पैसा आ गया मैंने कहा शायद मैं की सिखाओगे असं जब नहीं गुरु जी मने तेन स्विमिंग वास्ते मैं फटाफट असं जबरदस्ती गुरु जी ने पढ़े उन्हें कपड़े कुपड़े लाए नहाना खूह मेरे दोस्त ने कहा तुम पहले जंप लाओ फिर वो पिंडा जीडिया घूमिया होंगे असं पानी कड़ने से उन्होंने फट दौ उस गुरु जी जंप लागे जो गुरु जी पानी के उत्ते आएंगे तुम फट दौ तो नहीं फटे जो मैं भी पिछले जंप ला के आप फट के पा लिया मैं क्या तिना सिखाने ही है लो जी मेरे दोस्त ने पहला जंप लाया पिंडा फट के अंदर खड़ गए तो उस तो बाद गुरु जी मैं किनारे से खड़ा किया हुआ सी दोनों हाथ इदा करे क्योंकि गुरु जी मैंने पता थी भजन गए इधर उधर मैं कहा कि दोस्त चलो जंप लाओ 2-3 बार कहा जा गुरु जी ने नहीं जंप लाया मैं पिछले दोनों हाथों का धक्का देता पूरी गुरी खूह अंदर गए गुरु बुरी तरह गए खूह अंदर क्योंकि धक्का मारा उन्होंने पता नहीं कि पिछले धक्का मारू तो मैं बहुत प्यार करता से गुरु जी मैं अपने दूजे दोस्त ने कहा यार मैं धक्का तो देता फड़ नहीं कि अपना दोस्त डूबना जा मैंने उनकी आवाज आई कहते शिव मैं कि फड़ा यार मैं तो पानी के उत्ती बैठे तो पानी के अंदर गए ही नहीं तो चौकड़ी मार के देख उत्ती बैठे थे समाधि लाई मेरे मन में विश्वास नहीं आया क्योंकि जो असं जंप मारते 6-7-8 फुट तक नीचे जाते फिर उपर आते पानी से सारा दोस्त पानी उत्ते कि बैठ सकता खैर मैं तो ना विश्वास है मैं चुप के देख लगे बिच कि बैठा मेरा दोस्त तो मैंने बिच तक कुछ नहीं देखा लैफ्ट साइड से मेरे हाथ लगे कहते बिच ना देख मैं तो तेरे को बाहर ही खड़ा ये 1970 दी गल्लां ने जो कोई किसी को नहीं सी पता कि निर्मल सिंह साक्षात शिव भोलेनाथ जी का रूप जो इस पहले कहना मेरे नाल आए मैंने गल करे भी तुम दसो की देखा क्योंकि रही आप बचपन उस तो बाद खैर टाइम होर छोटे छोटे गलों तो काफ़ी हुई मैंने ज़्यादा 1972-71 की गल है एक साधु आ गया उत्थे डुगरी पिंड तो अगर एक मूर्ता निकलेंगे इसे धरती देखता वो यार भिंडी वाली साधु ने मूर्तों के किनारे से तो जो असं मेरे को कॉलेज तो पढ़ के आ रहे थे 1:30 बजे साडा पीरियड खत्म होना 2:15 निकलते सी तो मैं गुरु जी को कहा दोस्तों देखो साधु ने धुगी पाई है कोई महात्मा ने चलो तो दर्शन करके आ कहने एवं तो फराड़ है कोई कहने उसको भज के भेस बल के बैठा हुआ है तो आप नहीं जाना है मैं कह यार तू भी महात्मा है तेरी उड़ू तो एवं है एवं हसन लागे मन
ਸ਼ਿਵ ਮੈਂ ਨਹੀਂ ਜਾਣਾ ਹੈਗਾ ਖੈਰ ਗੁਰਜੀ ਖਿੱਚੇ ਖੁੱਚੇ ਤਾਂ ਨਹੀਂ ਗਏ ਆਪਾਂ ਜੀ ਪੰਜ ਚਾਰ ਮੁੰਡੇ ਹੋਰ ਸੀ ਸਾਈਕਲਾਂ ਦੇ ਉੱਤੇ ਅਸੀਂ ਗਏ ਮਹਾਤਮਾ ਜੀ ਕੋਲ ਬੈਠੇ ਉਹਨੇ ਸਾਨੂੰ ਬੜੀਆਂ ਗਿਆਨ ਦੀਆਂ ਗੱਲਾਂ ਦੱਸੀਆਂ ਉਹਨੇ ਧੂਮੀ ਬਲ ਰੱਖੀ ਸੀ ਇੱਕ ਕਮੰਡਲ ਜਿਹਾ ਰੱਖਿਆ ਹੋਇਆ ਇੱਕ ਸਰਸੂਰੀ ਦਾ ਕੱਢਿਆ ਹੋਇਆ ਸਿਰਫ ਚੜਾਂ ਚੂੜਾਂ ਪਾਈਆਂ ਹੋਈਆਂ ਸਾਨੂੰ ਬੜੀਆਂ ਗਿਆਨ ਦੀਆਂ ਗੱਲਾਂ ਦੱਸੀਆਂ ਮਹਾਤਮਾ ਨੇ ਅਸੀਂ ਜਦੋਂ ਮੇਰੇ ਕੋਲ ਕਾਲਜ ਤੋਂ ਆਉਂਦੇ ਸੀ ਉੱਥੇ ਸੜਕ 'ਤੇ ਸਾਈਕਲ ਖੜ੍ਹੇ ਕਰਨੇ 50 ਕੁ ਮੀਟਰ ਦੇ ਫਰਕ 'ਤੇ ਸੀ ਅਸੀਂ ਜਾਣਾ ਪਰ ਗੁਰੂ ਜੀ ਕਦੇ ਨਹੀਂ ਸੀ ਜਾਂਦੇ ਪੰਜ ਚਾਰ ਦਿਨ ਤੋਂ ਉਹਨੇ ਸਾਨੂੰ ਵਧੀਆ ਗੱਲਾਂ ਦੱਸੀਆਂ 5-7 ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਵੀ ਮੇਰਾ ਦੋਸਤ ਠੀਕ ਕਹਿੰਦਾ ਕਿ ਬਾਕੀ ਕੋਈ ਕ੍ਰਾਈਮ ਕਰਕੇ ਦੌੜਿਆ ਹੋਇਆ ਬੰਦਾ ਉਹ ਵੀਰ ਪੁਲਿਸ ਤੋਂ ਭੜੋੜਾ ਹੋਇਆ ਹੋਇਆ ਕਿ ਪੁਲਿਸ ਦੀ ਲੋੜ ਹੈ ਭੇਸ ਬਦਲ ਕੇ ਬੈਠਾ ਹੋਇਆ ਗੁਰੂ ਗ੍ਰੰਥ ਸਾਹਿਬ ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀ ਤੁਸੀਂ ਨਾ ਜਾਓ ਇਹਦੇ ਕੋਲ ਨਾ ਜਾਓ ਤੁਸੀਂ ਨਹੀਂ ਸਾਡੇ ਮੈਂ ਕੀ ਕਰ ਸਕਦਾ ਅਗਲੇ ਦਿਨ ਜਦੋਂ ਅਸੀਂ ਆ ਰਹੇ ਸੀ ਤਾਂ ਗੁਰੂ ਗ੍ਰੰਥ 2-2.5 ਸਾਲ ਵੱਡੇ ਸੀ ਕਹਿੰਦੇ ਸ਼ਿਵ ਤੁਸੀਂ ਦੌੜਾਓ ਆਪਣਾ ਜਿਹੜੀਆਂ ਧਰਮ ਦੀਆਂ ਮੂਰਤਾਂ ਨੇ ਨਾ ਇਹਦੇ ਸਿਰਹਾਣੇ ਬੈਠ ਗਿਆ ਹੱਥ ਪਾ ਕੇ ਇਹਨੂੰ ਦੌੜਾਓ ਇੱਥੋਂ ਮੈਂ ਕੀ ਕੀਤਾ ਜਾਵੇ ਇੱਥੋਂ ਪੱਥਰ ਚੱਕੋ ਸਕਦੇ ਤੇ ਮਾਰੋ ਪੱਥਰ ਆਪਾਂ ਛੋਟੇ ਸੀ ਗੁਰੂ ਜੀ ਤੋਂ ਜੋ ਗੁਰੂ ਜੀ ਕਹਿੰਦੇ ਠਾ ਮਾਰੇ 4 ਪੱਥਰ ਮੈਂ ਸਾਰੇ ਮੁੰਡਿਆਂ ਨੇ ਮਾਰਨੇ ਸ਼ੁਰੂ ਕਰਤੇ ਸਾਡਾ ਜੀ ਰੋਜ਼ ਦਾ ਰੂਟੀਨ ਬਣ ਗਿਆ ਜਦੋਂ ਅਸੀਂ ਉੱਥੋਂ ਨਿਕਲਣਾ 2:30 ਵਜੇ ਨਿਕਲਦੇ ਸੀ 1:30 ਵਜੇ ਪੀਰੀਡ ਖਤਮ ਹੋਣਾ 2:15 ਨਿਕਲਣਾ ਤਾਂ ਅਸੀਂ 2-2-3-3 ਪੱਥਰ ਮਾਰਨੇ ਗਾਲ ਗੁਲਾਮ ਕਰ ਦਿੰਦੇ ਸੀ ਖੈਰ ਅਸੀਂ ਉਹ ਸਭ ਡਰਿਆ ਰਿਹਾ ਸਾਰੇ ਖੈਰ ਜੀ 5-4 ਦਿਨ ਤੋਂ ਉਹਨੇ ਪੱਥਰ ਖਾਧੇ ਇੱਕ ਦਿਨ ਜਦੋਂ ਅਸੀਂ ਆਏ ਤਾਂ ਮੈਂ ਹਾਲੇ ਪਹਿਲਾਂ ਪੱਥਰ ਮਾਰਿਆ ਸਾਨੂੰ ਹੱਥ ਦੇ ਹੱਥ ਵਿੱਚ ਤਸ਼ੂਲ ਫੜਿਆ ਹੋਇਆ ਜੀ ਡੁੱਬੀ ਚੋਂ ਨਿਕਲ ਕੇ ਸਾਡੇ ਪਿੱਛੇ ਦੌੜ ਰਿਹਾ ਸਾਨੂੰ ਮਾਰਨ ਵਾਸਤੇ ਸਾਰੇ ਮੁੰਡਿਆਂ ਕੋਲ ਸਾਈਕਲ ਸੀ ਉਹਨੇ ਦਰਾਲੇ ਮੇਰੇ ਦੀ ਕੁੜੀ ਕੋਲ ਇੱਕ ਸਾਈਕਲ ਹੁੰਦਾ ਸੀ ਮੈਂ ਜਦ ਸਾਈਕਲ ਡਰਾਉਣ ਲੱਗਿਆ ਉਹ ਚੈਨ ਉੱਤਰ ਗਈ ਫਸ ਗਈ ਅਸੀਂ ਉੱਥੇ ਗਿਰ ਕੇ ਦੋਨੋਂ ਜਾਣੇ ਮੈਂ ਸਾਈਕਲ ਸੁੱਟਿਆ ਮੈਂ ਦੌੜ ਰਿਹਾ ਮੈਂ ਤਕਰੀਬਨ 20-30 ਫੁੱਟ ਦੌੜਿਆ ਹੋਊਗਾ ਮੈਂ ਦੇਖਿਆ ਮੇਰਾ ਦੋਸਤ ਤਾਂ ਦੌੜਿਆ ਨਹੀਂ ਹੈ ਮੈਂ ਗੁਰੂ ਮੈਂ ਵੀਰੇ ਦੌੜ ਦੌੜ ਤੈਨੂੰ ਮਾਰੂਗਾ ਯਾਰ ਇਹਦੇ ਹੱਥ 'ਤੇ ਤਰਸ਼ੂਲ ਹੈ ਮੈਂ ਬਹੁਤ ਰੌਲਾ ਪਾਇਆ ਦੌੜ ਦੌੜਦਾ ਪਰ ਗੁਰੂ ਜੀ ਕਹਿੰਦੇ ਸ਼ਿਵ ਵਾਪਸ ਆ ਜਾਏ ਕਿੱਦਾਂ ਮਾਰ ਸਕਦਾ ਆਪਾਂ ਮੈਨੂੰ ਕੀ ਪਤਾ ਵੀ ਸ਼ਿਵ ਗੁਰੂ ਨਾਥ ਜੀ ਨੂੰ ਕੌਣ ਮਾਰ ਸਕਦਾ ਕਿਸੇ ਦੀ ਕੀ ਹਿੰਮਤ ਹੈ ਕਹਿੰਦੇ ਵਾਪਸ ਆ ਜਾਏ ਨਹੀਂ ਮਾਰ ਸਕਦਾ ਆਪਾਂ ਨੂੰ ਕਹਿ ਵੀ ਮੈਂ ਬਹੁਤ ਪਿਆਰ ਕਰਦਾ ਤੁਹਾਨੂੰ ਦੱਸਿਆ ਪਹਿਲਾਂ ਮੇਰੇ ਹੱਥ 'ਚ ਪੱਥਰ ਤਾਂ ਹੈਗੇ ਤੁਸੀਂ ਡੰਡਾ ਜਿਹਾ ਪਿਆ ਸੀ ਮੈਂ ਚੱਕਿਆ ਕੇ ਗੁਰੂ ਜੀ ਕੋਲ ਖੜ ਗਿਆ ਕੋਈ ਗੱਲ ਨਹੀਂ ਦੋ ਬੰਦੇ ਤਾਂ ਹਾਂ ਆਪਾਂ ਤਾਂ ਕਿ ਉਹ ਸਭ ਮਹਾਤਮਾ ਸੀ ਜਿੱਦਾਂ ਦੀਵਾਰ ਆ ਨਾ ਇੰਨੀ ਦੂਰ ਆ ਕੇ ਰੁਕ ਗਈ ਇੱਕ ਕਦਮ ਅੱਗੇ ਵਧਣ 2 ਕਦਮ ਪਿੱਛੇ ਹਟ ਜਾਣ ਫਿਰ ਇੱਕ ਕਦਮ ਅੱਗੇ ਵਧਣ ਫਿਰ 2 ਕਦਮ ਪਿੱਛੇ ਹਟ ਜਾਣ ਉਹ 4-5 ਵਾਰੀ ਵਧੇ ਫਿਰ ਪਿੱਛੇ ਹਟ ਜਾਣ ਫਿਰ ਤਸ਼ੂਲ ਚੱਕਿਆ ਤਸ਼ੂਲ ਮਾਰਨ ਦੀ ਕੋਸ਼ਿਸ਼ ਕੀਤੀ ਉਹ ਗ੍ਰਿਪ ਇੱਦਾਂ ਖੁੱਲ੍ਹ ਜਾਂਦਾ ਸੀ ਤਸ਼ੂਲ ਨੀਚੇ ਗਿਰ ਜਾਂਦਾ ਸੀ ਉਹਨਾਂ ਅੱਗੇ ਵੱਧ ਸਕੇ ਮਹਾਤਮਾ 4-5 ਵਾਰੀ ਬਹੁਤ ਕੋਸ਼ਿਸ਼ ਕੀਤੀ ਅੱਗੇ ਵਧਣ ਦੀ ਫਿਰ ਪਿੱਛੇ ਹਟ ਜਾਂਦੇ ਸੀ ਤਸ਼ੂਲ ਮਾਰਨ ਲੱਗੇ ਹੱਥ ਗਿਰ ਜਾਂਦਾ ਸੀ ਮੈਂ ਗੁਰੂ ਦੇ ਹਾਲ ਮੇਰੇ ਕੰਨ ਲਿਖਿਆ ਮੈਂ ਤਿੰਨ ਨੇ ਮਾਰਨਾ ਵੀ ਯਾਰ ਇਹ ਤਾਂ ਮੇਰੇ ਤੋਂ ਡਰਿਆ ਹੋਇਆ ਗੁਰੂ ਜੀ ਨੂੰ ਹੱਸਣ ਲੱਗ ਗਿਆ ਗੁਰੂ ਜੀ ਮੁਸਕਰਾ ਦਿੰਦੇ ਸੀ ਕੋਈ ਜਵਾਬ ਨਹੀਂ ਸੀ ਦਿੰਦੇ ਇਹਨਾਂ ਨੂੰ ਮੈਂ ਦੇਖਿਆ ਜੀ ਮਹਾਤਮਾ ਨੇ ਤਸ਼ੂਲ ਸੁੱਟਿਆ ਹੱਥ ਜੋੜੇ ਆ ਕੇ ਗੁਰੂ ਜੀ ਦੇ ਪੈਰਾਂ 'ਚ ਪੈ ਗਏ ਕਹਿੰਦੇ ਜੀ ਮੈਂ ਨਹੀਂ ਜਾਣਦਾ ਤੁਸੀਂ ਕੌਣ ਹੋ ਕੀ ਸ਼ਕਤੀ ਹੋ ਜਦੋਂ ਵੀ ਮੈਂ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਸੀ ਉਹ ਸ਼ਕਤੀ ਜਿਹੜੀ ਮੈਨੂੰ 2 ਕਦਮ ਪਿੱਛੇ ਤੱਕ ਦਿੰਦੀ ਸੀ ਮੈਂ 1 ਕਦਮ ਅੱਗੇ ਵੱਧਦਾ ਸੀ ਤੁਹਾਨੂੰ ਮਾਰਨ ਵਾਸਤੇ ਉਹ ਸ਼ਕਤੀ ਮੈਨੂੰ 2 ਕਦਮ ਪਿੱਛੇ ਲੈ ਜਾਂਦੀ ਸੀ ਜਦੋਂ ਮੈਂ ਤਸ਼ੂਲ ਮਾਰਨ ਲੱਗਦਾ ਸੀ ਮੇਰਾ ਹੱਥ ਹੀ ਖੁੱਲ੍ਹ ਜਾਂਦਾ ਸੀ ਹੱਥ ਮੈਂ ਤਸ਼ੂਲ ਦਾ ਗ੍ਰਿਪ ਹੀ ਨਹੀਂ ਸੀ ਬਣਦਾ ਮੈਂ ਨਹੀਂ ਜਾਣਦਾ ਤੁਸੀਂ ਕੌਣ ਹੋ ਕਹਿੰਦੇ ਜੋ ਵੀ ਤੁਸੀਂ ਹੋ ਮੇਰੇ ਮਾਫ ਕਰ ਦਿਓ ਮੈਨੂੰ ਗਲਤੀ ਹੋ ਗਈ ਮੇਰਾ ਤੁਹਾਨੂੰ ਪ੍ਰਣਾਮ ਪੈਰਾਂ 'ਚ ਪੈ ਗਿਆ ਗੁਰੂ ਜੀ ਕਹਿੰਦੇ ਜਦ ਤੇਰਾ ਕਲਿਆਣ ਕੀਤਾ ਤੈਨੂੰ ਮਾਫ ਕਰਤਾ ਤੇਰੇ ਪੁਰਾਣੇ ਗੁਨਾਹ ਸਭ ਮਾਫ ਕਰਤੇ ਤੂੰ ਨਵੀਂ ਜ਼ਿੰਦਗੀ ਜਿਉਂਗਾ ਚਲਾ ਜਾ ਖੈਰ ਜੀ ਉਹ ਮਹਾਤਮਾ ਚੱਕਿਆ ਆਪਣਾ ਤਸ਼ੂਲ ਵਾਪਸ ਚਲਾ ਗਿਆ ਮੈਂ ਗੁਰੂ ਜੀ ਕਹਿੰਦਾ ਯਾਰ ਤੂੰ ਕੀ ਗੁਨਾਹ ਮਾਫ ਕਰਤੇ ਕਹਿੰਦੇ ਬਸ ਸ਼ਿਵ ਦਾ ਕਲਿਆਣ ਕਰਤਾ ਮੈਨੂੰ ਕੀ ਪਤਾ ਸੀ ਕਿ ਸ਼ਿਵ ਗੋਲਨਾਥ ਜੀ ਨੇ ਕਲਿਆਣ ਕਰਤਾ ਇਹਦੇ ਸਾਰੀ ਗੁਨਾਹ ਹੀ ਕੱਟਦੇ ਨੇ ਸਾਈਕਲ 'ਤੇ ਜੈਨ ਤੂੰ ਚੜਾਈ ਅਸੀਂ ਆ ਗਏ ਅਗਲੇ ਦਿਨ ਖੈਰ ਜੋ ਮਹਾਤਮਾ ਉੱਥੇ ਨਹੀਂ ਸੀ ਆਪਣੀ ਗੁਰੂ ਗੱਡੀ ਲੈ ਕੇ ਚੱਕ ਇਹ ਗੁਰੂ ਜੀ ਸਾਡੇ ਉਸ ਤੋਂ ਬਾਅਦ 5 ਮਾਰਚ ਦਾ ਦਿਨ ਸੀ 5 ਮਾਰਚ 1975 ਮੇਰੇ ਅੰਕਲ ਬੁਕਰੀ ਪਿੰਡ ਚੋਂ ਪਹਿਲੇ ਮੇਰੇ ਸਤਸੰਗ ਤੋਂ ਬਾਅਦ ਸ਼ੁਰੂ ਕਰਨਾ ਹੈ ਮੈਂ ਸਤਸੰਗ ਨਹੀਂ ਕਰਦਾ ਹੁੰਦਾ ਮੈਂ ਸਤਸੰਗ ਨਹੀਂ ਕਰਦਾ ਜਦੋਂ ਮੈਂ 10,000 ਬੰਦੇ ਬੋਲਦਾ ਨਾ ਸਤਸੰਗ ਬੇਟੇ ਮੈਂ ਉਦੋਂ ਕਰਨਾ ਜਦੋਂ ਕੋਈ ਬਿਲਕੁਲ ਕਿਉਂਕਿ ਮੇਰੇ ਤੁਹਾਡਾ ਧਿਆਨ ਰੋਟੀ ਜਦੋਂ ਮੇਰੇ ਕਿਸੇ ਸੁਣਨਾ ਮੈਂ ਬੰਦ ਕਰ ਦਿੰਦਾ ਮਾਇੰਡ ਨਾ ਕਰੋ ਬੇਟੇ ਕਿਉਂਕਿ ਸਤਸੰਗ ਮੇਰੇ ਧਿਆਨ ਹਿੱਲ ਜਾਣਾ ਫਿਰ ਮੈਂ ਪਹਿਲੀ ਮੇਰੀ ਕੰਡੀਸ਼ਨ ਹੁੰਦੀ ਆ ਵੀ ਮੇਰੇ ਸਤਸੰਗ 'ਚ ਲੰਗਰ ਇਸ਼ੂ ਹੋਊਗਾ ਤੁਸੀਂ ਕਿਤੇ ਵੀ ਦੇਖ ਲਿਓ ਸਤਸੰਗ ਮੇਰੇ ਲੰਗਰ ਇਸ਼ੂ ਹੁੰਦਾ ਬੇਟੇ ਫਿਰ ਮੇਰੇ ਧਿਆਨ ਨਹੀਂ ਲੱਗਦਾ ਫਿਰ ਮੇਰੇ 5 ਮਾਰਚ 1975 ਦਾ ਦਿਨ ਸੀ ਮੇਰੇ ਅੰਕਲ ਬੁਗਰੀ ਪਿੰਡ ਤੋਂ ਰਿਟਾਇਰ ਹੋ ਗਏ ਸੀ ਲਾਸਟ ਉਹਨੇ ਦੇ ਪਲੇਅਰ ਸੀ ਅਸੀਂ ਆਪਣੇ ਮੇਰੇ ਪਿੰਡ ਹੋਰ ਸੀ ਬਲੇਟ ਹੋ ਗਏ ਅਸੀਂ ਆਪਣੇ ਪਿੰਡ ਜਾਣਾ ਸੀ ਤਾਂ ਮੈਂ ਦੇਖਿਆ ਟਰਾਲੀ 'ਚ ਸਮਾਨ ਪਾਇਆ ਸੀ ਗੁਰੂ ਜੀ ਮੇਰੇ ਸਾਹਮਣੇ ਖੜ੍ਹੇ ਸੀ ਦੋਵਾਂ ਅੱਖਾਂ ਝੰਝੂ ਸੀ ਮੈਂ ਕਿਹਾ ਦੋਸਤ ਤੁਸੀਂ ਉਦਾਸ ਕਿਉਂ ਹੋ ਗਿਆ ਅੱਜ ਕਹਿੰਦੇ ਸ਼ਿਵ ਕੋਲ ਚਲਾ ਜਾਏਗਾ ਮੈਂ ਕਿਹਾ ਜੀ ਮੈਂ ਤਾਂ ਜਾ ਨਹੀਂ ਹਾਂ ਮੇਰਾ ਪਿੰਡ ਥੋੜ੍ਹੀ ਹੈ ਇਹ ਤਾਂ ਤੁਹਾਡਾ ਪਿੰਡ ਹੈ ਆਪਣਾ 13 ਸਾਲ 62 ਤੋਂ 75 13 ਸਾਲ ਆਪਣਾ ਪਿਆਰ ਰਿਹਾ ਇੰਨਾ ਆਪਾਂ ਇਕੱਠੇ ਰਹੇ ਇੱਕ ਦਿਨ ਤਾਂ ਆਪਣਾ ਜੁਗਾ ਹੋਣਾ ਹੀ ਪੈਣਾ ਨਾਲੇ ਤੁਸੀਂ ਐੱਮ ਏ ਕਰ ਲਈ ਮੈਂ ਤਾਂ ਬੀਏ ਤੋਂ ਬਾਅਦ ਨਹੀਂ ਪੜ੍ਹਿਆ ਤੁਸੀਂ ਐੱਮ ਏ ਕਰਾਉਣੀ ਸੀਗੀ ਆ ਤੁਹਾਡੀ ਨੌਕਰੀ ਕਿੱਥੇ ਲੱਗੂ ਮੇਰੀ ਨੌਕਰੀ ਕਿੱਥੇ ਲੱਗੂ ਆਪਾਂ ਤਾਂ ਜੁਗਾ ਹੋਣਾ ਹੀ ਪੈਣਾ ਕਿਤੇ ਨਾ ਕਿਤੇ ਕਹਿੰਦੇ ਸ਼ਿਵ ਨੌਕਰੀ ਤਾਂ ਤੂੰ ਹੀ ਕਰੇਂਗਾ ਮੈਂ ਨਹੀਂ ਨੌਕਰੀ ਕਰਨੀ
ਇਹ ਪਹਿਲੀ ਵਾਰਨਿੰਗ ਸੀ ਉਹਨਾਂ ਦੀ, ਮੈਂ ਫਿਰ ਇੰਨੀ ਪੜ੍ਹਨ ਦੀ ਜ਼ਰੂਰਤ ਸੀ, ਐੱਮਏ ਕਰਨ ਦੀ ਜ਼ਰੂਰਤ ਸੀ, ਅਤੇ ਕੋਈ ਜਵਾਬ ਨਹੀਂ ਸੀ ਦਿੰਦੇ। ਮੇਰੇ ਫਾਦਰ ਸਾਹਿਬ ਬੜੇ ਸੀ, ਮੈਂ ਜੱਦੀ ਦੀ ਲਾਇਬ੍ਰੇਰੀ ਨੂੰ ਪਿਆਰ ਕੀਤਾ, ਕੰਮ ਪੱਕੀ ਕੀ ਉਹਨਾਂ ਦੀਆਂ। ਮੇਰੇ ਫਾਦਰ ਕਹਿੰਦੇ ਕੀ ਗੱਲ ਹੋ ਗਈ, ਮੈਂ ਕਿਹਾ ਜੀ ਮੇਰਾ ਦੋਸਤ ਆ ਜੀ ਬਹੁਤ ਉਦਾਸ ਆ। ਕਹਿੰਦੇ ਬਾਪੂ ਮਾਸਰਾਮ ਜੀ ਨੂੰ ਬੁਲਾਓ, ਕਹਿੰਦੇ ਪਿਤਾ ਜੀ ਨੂੰ ਬੁਲਾਓ। ਇਹ ਮਾਸਰਾਮ ਬਾਪੂ ਨੂੰ ਬੁਲਾਇਆ ਗਿਆ, ਇਹਨੂੰ ਇਹੀ ਦੱਸਿਆ ਕਿ ਜੀ ਪਹਿਲਾਂ ਵੀ ਇਹ ਸ਼ਿਫਟ 'ਤੇ ਇਕੱਠੇ ਰਹਿੰਦੇ ਨੇ, ਸੁਗਰੀ ਪਿੰਡ ਦਾ ਕੋਈ ਨੌਕਰੀ ਹੈ ਨਹੀਂ, ਸ਼ਿਫਟ ਦੀ ਭੂਆ ਚੰਡੀਗੜ੍ਹ ਰਹਿੰਦੇ, ਚੰਡੀਗੜ੍ਹ ਜਾਣਾ, ਇਹਨੂੰ ਵੀ ਨਾਲ ਭੇਜੋ, ਉੱਥੇ ਨੌਕਰੀ ਵਾਸਤੇ ਅਪਲਾਈ ਕਰਨਗੇ, ਕਿਤੇ ਨਾ ਕਿਤੇ ਇਹਨਾਂ ਦੀ ਸਿਲੈਕਸ਼ਨ ਹੋਵੇ। 5 ਮਾਰਚ 1975 ਨੂੰ ਜੀ ਮੈਂ ਅਤੇ ਗੁਰੂ ਜੀ ਨੇ ਦੁਗਰੀ ਛੱਡ ਦਿੱਤੀ। ਉਸ ਤੋਂ ਬਾਅਦ ਗੁਰੂ ਜੀ ਦੁਗਰੀ ਨਹੀਂ ਗਏ, ਜੇ ਗਏ ਭੈਣ ਦੇ ਵਿਆਹ 'ਤੇ ਗਏ, ਜਾਂ ਕੋਈ ਖਾਸ ਵਜ੍ਹਾ ਹੈਗੀ ਤਾਂ ਗਏ, ਅਦਰਵਾਈਜ਼ ਗੁਰੂ ਜੀ ਦੁਗਰੀ ਮੁੜ ਕੇ ਨਹੀਂ ਗਏ। ਅਸੀਂ ਮੇਰੇ ਪਿੰਡ ਚਲੇ ਗਏ, ਉਸ ਤੋਂ ਬਾਅਦ ਚੰਡੀਗੜ੍ਹ ਆ ਗਏ। ਚੰਡੀਗੜ੍ਹ ਮੇਰੇ ਭੂਆਈ ਦੇ ਘਰ 34 ਸੈਕਟਰ ਅਸੀਂ ਆ ਗਏ। 3 ਸਾਲ ਅਸੀਂ ਲੈ ਗਏ, 75, 76, 77 ਬੜੀਆਂ ਨੌਕਰੀਆਂ ਨਿਕਲੀਆਂ, ਬੜੀਆਂ ਪੋਸਟਾਂ ਨਿਕਲੀਆਂ, ਬੜੀ ਥਾਂ ਅਪਲਾਈ ਕਰਨਾ। ਗੁਰੂ ਜੀ ਨੇ ਕਹਿੰਦਾ ਫਾਰਮ ਭਰ ਦੇ, ਗੁਰੂ ਜੀ ਨੇ ਕਦੇ ਫਾਰਮ ਨਾ ਭਰਨਾ। ਮੈਂ ਫਾਰਮ ਵੀ ਭਰ ਦੇਣਾ ਪਰ ਗੁਰੂ ਜੀ ਨੇ ਕਦੇ ਸਾਈਨ ਨਾ ਕਰਦੇ, ਫਿਰ ਮੈਂ ਅਪਲਾਈ 'ਤੇ ਸਾਈਨ ਕਰ ਦੇਣਾ। ਕਹਿੰਦੇ ਸ਼ਿਵ ਮੈਂ ਨੌਕਰੀ ਨਹੀਂ ਕਰਨੀ। ਮੈਂ ਹੁਣ ਸੋਚਦਾ ਮੈਂ ਕੀ ਕਹਿ ਰਿਹਾ ਹੁੰਦਾ ਸੀ ਨੌਕਰੀ ਭਰਨ ਵਾਸਤੇ, ਗੁਰੂ ਜੀ ਨੇ ਇਹ ਦੁਨੀਆਂ ਨੂੰ ਨੌਕਰੀ ਕਰਾਉਣੀ ਸੀ। ਖੈਰ ਜੀ, ਇੱਕ ਦਿਨ ਆਰਮੀ ਦੀਆਂ ਪੋਸਟਾਂ ਨਿਕਲੀਆਂ, 2 ਜਨਰਲ ਪੋਸਟਾਂ, ਸਿਰਫ 2 ਜਨਰਲ ਪੋਸਟਾਂ ਦੀਆਂ, ਜਨਰਲ ਕੈਟਾਗਰੀ ਦੀਆਂ, ਟੋਟਲ 5 ਦੀਆਂ, 3 ਰਿਜ਼ਰਵ ਦੀਆਂ, ਇੱਕ ਐਕਸ ਸਰਵਿਸਮੈਨ ਰੋਲ ਸ਼ੁਰੂ ਕਰ ਸਜ਼ਾ ਦਿੱਤੀਆਂ, ਇੱਕ ਜਨਰਲ ਕੈਟਾਗਰੀ ਦੀ ਸੀ, ਦੋ ਜਨਰਲ ਕੈਟਾਗਰੀ ਸੀ। ਗੁਰੀ ਮੈਨੂੰ ਅਖਬਾਰ 'ਚ ਕਹਿੰਦੇ ਸ਼ਿਵ ਆ ਪੋਸਟ, 2 ਪੋਸਟਾਂ ਨੇ ਫਾਰਮ ਭਰ। ਮੈਂ ਹੱਸਣ ਲੱਗ ਗਿਆ, ਮੈਂ ਕਿਹਾ ਆਪਾਂ ਯਾਰ ਪਿੰਡਾਂ 'ਚ ਉੜਾ ਦਾ ਪੜ੍ਹੇ ਹੋਏ ਹਾਂ, 2 ਪੋਸਟਾਂ ਨੇ, ਕਿੰਨੀ ਦੁਨੀਆ ਨੇ ਆਉਣਾ, ਆਪਣੀ ਨਹੀਂ ਸਿਲੈਕਸ਼ਨ ਹੋਣੀ ਇੱਥੇ। ਕਹਿੰਦੇ ਤੂੰ ਫਾਰਮ ਤਾਂ ਭਰ। ਮੈਂ ਫਾਰਮ ਵੀ ਭਰਿਆ, ਖੈਰ ਗੁਰੂ ਜੀ ਨੇ ਮੇਰਾ ਫਾਰਮ ਭਰਤਾ, ਕਹਿੰਦੇ ਸਾਈਨ ਕਰ। ਫਿਰ ਤੁਹਾਨੂੰ ਸੱਚ ਦੱਸਾਂ, ਮੇਰੇ ਸਾਈਨ ਵੀ ਗੁਰੂ ਜੀ ਨੇ ਮਾਰੇ, ਮੈਂ ਨਹੀਂ ਮਾਰੇ ਸਾਈਨ। ਮੈਨੂੰ ਪਤਾ ਸੀ 2 ਪੋਸਟਾਂ ਦੀ ਕਿੱਥੇ ਸਾਡੀ ਸਿਲੈਕਸ਼ਨ ਹੋਣੀ ਹੈ, ਜਿੱਥੇ ਇੰਨੀ ਦੁਨੀਆ ਨੇ ਆਉਣਾ। ਪੋਸਟਾਂ ਤੋਂ ਅਪਲਾਈ ਕਰਤਾ, ਇੰਟਰਵਿਊ ਆ ਗਈ ਜਨਵਰੀ 78 ਗਏ ਤੋਂ ਪਹਿਲਾਂ ਰਿਟਨ ਟੈਸਟ। ਮੈਂ ਗੁਰੂ ਜੀ ਨੂੰ ਕਿਹਾ ਦੋਸਤ ਜੀ ਤੁਸੀਂ ਮਾਰੇ ਚਲੇ ਗਏ, ਮੇਰੇ ਨਾਲ ਗੁਰੂ ਜੀ ਗਏ। ਮੈਂ ਕਿਹਾ ਦੋਸਤ 10,000 ਬੰਦਾ ਇੱਥੇ ਘੱਟੋ ਘੱਟ, ਆਪਣਾ ਕਿਹਨੇ ਪੁੱਛਣਾ ਆਪਾਂ ਨੂੰ ਇੱਥੇ ਐੱਮ ਏ PhD ਪਤਾ ਨਹੀਂ ਕਿੰਨੀ ਦੁਨੀਆ ਆਈ ਹੋਈ ਹੈ, ਆਪਣਾ ਨੰਬਰ ਨਹੀਂ ਇੱਥੇ ਆਉਣਾ। ਕਹਿੰਦੇ ਸ਼ਿਵ ਨਹੀਂ, ਤੂੰ ਅਪਲਾਈ ਕਰਤਾ, ਤੇਰਾ ਕਿਤੇ ਰਿਟਨ ਟੈਸਟ ਦੇ। ਗੁਰੂ ਦੇ ਕਹਿਣ 'ਤੇ ਜੀ ਮੈਂ ਰਿਟਨ ਟੈਸਟ ਦਿੱਤਾ, ਰਿਟਨ ਟੈਸਟ 'ਚੋਂ 8,000 ਬੰਦਾ ਪਾਸ ਹੋ ਗਿਆ, ਮੈਂ ਵੀ ਪਾਸ ਹੋ ਗਿਆ ਉੱਥੋਂ। ਖੈਰ ਜੀ, ਮੈਂ ਕਿਹਾ ਦੋਸਤ ਤੂੰ ਆਪਣਾ ਨੰਬਰ ਨਹੀਂ ਆਉਣਾ, ਐਵੇਂ ਟਾਈਮ ਵੇਸਟ ਕਰਦੇ ਹਾਂ, ਬਾਲੀ ਇੰਨਾ ਪੈਟਰੋਲ ਪੂਜ ਗਿਆ, ਆਪਾਂ ਮੋਟਰਸਾਈਕਲ ਆ ਹੁਣ ਨਹੀਂ ਆਉਣਾ ਆਪਣੇ। ਖੈਰ ਜੀ, ਗੁਰੂ ਮੈਨੂੰ ਕਹਿ ਕੂਕੇ ਤਿਆਰ ਕਰ ਲੈਂਦੇ ਸੀ, ਇੰਟਰਵਿਊ ਆਈ 10-12 ਦਿਨਾਂ ਬਾਅਦ ਚਲੇ ਗਏ। ਮੈਨੂੰ ਘਬਰਾਹਟ ਹੋ ਗਈ ਵੀ ਇੰਟਰਵਿਊ ਇੰਨੇ ਦੁਨੀਆ ਸਾਡੀ ਇੰਟਰਵਿਊ, ਸਾਨੂੰ ਕਿਹੜੇ ਪੁੱਛਣਾ ਵੀ ਮੇਰੇ ਗੁਰੂ ਦੱਬੀ ਫਿਰਦੇ ਨਾਲ ਲਈ ਜਾਂਦੇ ਇੰਟਰਵਿਊ। ਖੈਰ ਜੀ, ਗੁਰੂ ਦੇ ਕਹਿਣ 'ਤੇ ਮੈਂ ਇੰਟਰਵਿਊ ਦੇ ਦਿੱਤੀ। ਇੰਟਰਵਿਊ ਦੇਣ ਤੋਂ ਬਾਅਦ ਕੋਈ ਇੰਟਰਵਿਊ ਮੇਰੀ ਖਾਸ ਨਹੀਂ ਹੋਈ, ਤਾਂ ਉਹਨਾਂ ਨੇ ਪੁੱਛਿਆ ਮੈਨੂੰ ਆਉਂਦੇ ਨਹੀਂ ਸੀ, ਉਹ ਪੁੱਛਿਆ ਸੱਚੀਆਂ ਦੇ ਪਿੰਡਾਂ ਨੂੰ ਆਏ ਹੋਏ ਸੀ ਬੱਚੇ ਇਸ ਟਾਈਮ। ਇੰਟਰਵਿਊ ਤੋਂ ਬਾਅਦ ਜੀ ਆ ਗਏ, ਮੈਂ ਕਿਹਾ ਬਿੱਲੇ ਮੈਨੂੰ ਪੁਛਾਇਆ ਯਾਰ ਇੰਟਰਵਿਊ 'ਚ। ਗੁਰੂ ਜੀ ਹੱਸ ਪੈਂਦੇ ਸੀ, ਸਮਾਈਲ ਦਿੰਦੇ ਸਨ। ਚੰਡੀਗੜ੍ਹ ਆ ਗਏ, ਸਾਨੂੰ ਕਿਸੇ ਨੇ ਦੱਸਿਆ ਜੀ ਉੱਥੇ ਲਿਸਟ ਲੱਗ ਗਈ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਆ, 5 ਬੰਦਿਆਂ ਦੀ, 2 ਜਨਰਲ ਦੇ 3 ਦੂਜੇ। ਮੈਂ ਕਿਹਾ ਤੁਸੀਂ ਜਾਣ ਦੀ ਲੋੜ ਨਹੀਂ ਗੁਰੂ ਜੀ, ਮੇਰੀ ਕੋਈ ਸਿਲੈਕਸ਼ਨ ਨਹੀਂ ਹੈ, ਨਾ ਮੇਰੀ ਇੰਟਰਵਿਊ ਵਧੀਆ ਹੋਈ ਨਾ ਮੇਰਾ। ਕਹਿੰਦੇ ਸ਼ੋ ਦੇਖ ਕੇ ਤਾਂ ਆਉਣਾ ਤੇਰਾ, ਜਲਦ ਦੇਖ ਕੇ ਆਉਣਾ ਜੋ ਮਰਜ਼ੀ ਆ। ਅਸੀਂ ਬਾਲੇ ਗਏ ਜੀ, ਗੁਰੂ ਜੀ ਜ਼ਬਰਦਸਤੀ ਲੈ ਗਏ, ਮੈਂ ਤਾਂ 1% ਵੋਟ ਨਹੀਂ ਸੀ, ਵੀ ਮੈਂ ਕੀ ਐਵੇਂ ਟਾਈਮ ਵੇਸਟ ਕਰਨ ਵਾਲੀ ਗੱਲ ਆ। ਅਤੇ ਅਸੀਂ ਗਏ ਜੀ, ਉੱਥੇ ਬੜਾ ਰਸ਼, 6-7 ਸਾਲ ਦੇ ਲਿਸਟ ਲੱਗੀ ਹੋਈ ਸੀ ਉਹ। ਅਸੀਂ ਖਿੱਚ ਧੂਪ ਕਰਕੇ ਅੱਗੇ ਗਏ, ਅੱਗੇ ਜੀ ਜਦ ਮੈਂ ਜਾ ਕੇ ਦੇਖਿਆ ਸਭ ਤੋਂ ਟੋਪ 'ਤੇ ਸ਼ਿਵ ਕੁਮਾਰ। ਮੈਂ ਗੁਰੂ ਜੀ ਨੂੰ ਦੇਖਿਆ ਮੈਂ ਕਿੰਨਾ ਇੰਟੈਲੀਜੈਂਟ ਹਾਂ, ਸੱਚੀ ਗੱਲ ਤੁਹਾਨੂੰ ਮੈਂ ਸੱਚਾਈ ਦੱਸ ਰਿਹਾ ਕਿੰਨਾ ਇੰਟੈਲੀਜੈਂਟ ਹੈ। ਗੁਰੂ ਜੀ ਹੱਸ ਪਏ, ਕਹਿੰਦੇ ਸ਼ਿਵ ਤੇਰੀ ਤਾਂ ਸਿਲੈਕਸ਼ਨ ਉਦੀ ਕਰਤੀ ਸੀ ਜਿੱਦੇ ਤੇਰਾ ਫਾਰਮ ਭਰਿਆ ਸੀ, ਇਹਦਾ ਦੇਖੋ ਫਾਰਮੈਲਿਟੀ 'ਚ ਮੰਗਾਇਆ ਤੈਨੂੰ, ਤੇਰੀ ਤਾਂ ਸਿਲੈਕਸ਼ਨ ਉਦੀ ਮੈਂ ਕਰਤੀ ਸੀ ਜਿੱਦੇ ਤੂੰ ਫਾਰਮ ਦੇ ਸਾਈਨ ਨਹੀਂ ਕਰਦਾ, ਤੇਰੇ ਮੈਂ ਸਾਈਨ ਕਰਕੇ ਭਰੇ ਸੀ, ਤੇਰੀ ਸਿਲੈਕਸ਼ਨ ਉਦੀ ਹੋ ਗਈ ਸੀ। ਇਹਦਾ ਤੈਨੂੰ ਇੱਕ ਦੁਨੀਆਦਾਰੀ 'ਚ ਮੰਗਾਇਆ ਵੀ ਤੂੰ ਇੰਟਰਵਿਊ ਦਿੱਤੀ ਰਿਟਨ ਟੈਸਟ, ਤਾਂ ਮੈਨੂੰ ਵੀ ਪਤਾ ਤੂੰ ਕੀ ਕਰਕੇ ਆਇਆ ਸੀ, ਇੰਟਰਵਿਊ ਤਾਂ ਤੂੰ ਕੀ ਪੁੱਛਿਆ, ਤੂੰ ਕਿ ਜਵਾਬ ਨਹੀਂ ਦਿੱਤਾ। ਤੂੰ ਆਉਂਦੇ ਨਹੀਂ ਸੀ, ਉਹ ਤੂੰ ਪੁੱਛਦੇ ਸੀ ਉਹ ਪੁਰਾਣਾ ਮੰਤਰੀ ਕੌਣ ਹੈ ਜੀ, ਪੁਰਾਣੇ ਸਟੇਟ ਦੀ ਰਾਜਧਾਨੀ ਕੀ, ਸਾਨੂੰ ਨਹੀਂ ਪਤਾ ਜੀ ਪਿੰਡਾਂ ਕੋਲ ਆਏ। ਖੈਰ ਜੀ, ਗੁਰੂ ਦੀ ਮਿਹਰਬਾਨੀ ਕਿ ਮੈਂ ਉਹਨਾਂ ਦੀ ਬਦੌਲਤ ਅੱਜ ਮਤਲਬ ਕਿ ਮੈਂ ਸਾਰੀ ਉਮਰ ਕਲਾਸ 1 ਕਰ ਸਕਦਾ, ਅੱਜ ਤੁਹਾਡੇ ਸਾਹਮਣੇ ਉਹਨਾਂ ਦੀ ਬਦੌਲਤ ਮੈਂ ਰਿਟਾਇਰ ਹੋਇਆ। ਉਸ ਤੋਂ ਬਾਅਦ ਅੰਬਾਲੇ ਮੇਰੇ ਨਾਲ ਰਹੇ ਗੁਰੂ, ਜਿਹੜੀ ਮੇਰੀ ਜੁੰਡ ਸੀ, ਜੁੰਡ ਦੇ ਵਿੱਚ ਹਰ ਇੱਕ ਅਫਸਰ ਨੂੰ 5-4 ਬੰਦੇ ਮਿਲ ਜਾਂਦੇ ਨੇ ਕੰਮ ਵਾਸਤੇ, ਮੈਨੂੰ ਮਿਲੇ ਸੀ ਕਮਾਲੀ ਸੀ ਬਲਵਿੰਦਰ ਸਿੰਘ, ਤਾਂ ਗੁਰੂ ਜੀ ਨੇ ਸਭ ਤੋਂ ਪਹਿਲਾਂ ਉਹ ਬਲਵਿੰਦਰ ਸਿੰਘ ਨੂੰ ਬਲੈਸ ਕੀਤਾ। ਮੈਂ ਤਾਂ ਡਿਊਟੀ 'ਤੇ ਹੁੰਦਾ ਸੀ, ਤਾਂ ਮਾਲੀ ਗੁਡਾਈ ਕਰ ਰਿਹਾ ਸੀ ਸਾਡੇ ਕੁਆਟਰ ਦੇ ਅੱਗੇ। ਗੁਰੂ ਜੀ ਨੇ ਉਹਨੂੰ ਬੁਲਾਇਆ, ਕਹਿੰਦੇ ਬਲਵਿੰਦਰ ਸਿੰਘ ਇੱਧਰ ਆਇਆ, ਕਹਿੰਦਾ ਹਾਂਜੀ। ਉਹਨੂੰ ਕਹਿੰਦੇ ਤੇਰਾ ਬੱਚਾ ਬਿਮਾਰ ਰਹਿੰਦਾ, ਸਭ ਤੋਂ ਪਹਿਲੀ ਬਲੈਸਿੰਗ ਸੀ ਜੋ ਗੁਰੂ ਜੀ ਨੇ। ਉਹ ਹੱਸ ਜੋੜ ਕੇ ਖੜ ਗਿਆ ਜੀ, ਮੇਰਾ ਬੱਚੇ ਦਾ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ, ਮੈਂ ਤਾਂ ਇਹਨੂੰ ਜਾਣਦਾ ਨਹੀਂ, ਨਾ ਮੈਨੂੰ ਜਾਣਦੇ, ਨਾ ਮੈਂ ਇਹਨਾਂ ਨੂੰ ਜਾਣਾ, ਮੇਰੇ ਬੱਚੇ ਬਾਰੇ ਕਿੱਦਾਂ ਪਤਾ ਲੱਗ ਗਿਆ। ਮਾਲੀ ਕਹਿੰਦਾ ਜੀ, ਮੇਰਾ ਬੱਚਾ 10 ਸਾਲ ਦਾ, ਜਦੋਂ ਮੈਂ ਪੈਦਾ ਹੋਇਆ ਉਦੋਂ ਵੀ ਬਿਮਾਰ ਚੱਲ ਰਿਹਾ, ਨਾ ਉਹ ਬੱਚਿਆਂ 'ਚ ਖੇਡਦਾ, ਮੇਰੀ ਸਾਰੀ ਤਨਖਾਹ ਉਹਦੀ ਬਿਮਾਰੀ 'ਤੇ ਲੱਗ ਜਾਂਦੀ ਹੈ।
गुली कहते पानी की बॉटल लेके आ तेरे बच्चे को ब्लैस कर दे। वो फटाफट पानी की बॉटल लिया गुरी जी को एक रुद्राक्षी माला होंगी सी जी हम पता नहीं किए को कितने आओ गुरी वो पानी की माला लाई मंत्र जाप कीता जाप के बच्चे कहते रोज पिलाया कर जिते बॉटल खत्म होगी तेरा बच्चा ठीक हो लो जी माली 20-25 दिनों बाद आया गुरु के पैरों पै गया कहते 10 दिन हो गए मेरा बच्चा कोई दवाई नहीं खा रहा बच्चा खेल लिया बहुत बढ़िया। ये गुरु जी पहली ब्लैसिंग थी। मैं तो ड्यूटी से होंगे तो माली 2 होर लिया 2, 4, 6, 8, 10 मैंने मेरे 20 मिनट सब थोड़े का क्वार्टर मेला लगे आऊँगा। मेरे आने तो पहले गुरु जी सब दौरान देते भी छुट्टी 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 का टाइम हो गया तुम सब भज हो मैंने गुरु जी ने कहा क्या मैं गुरु जी दोस्त तुम इतने मेरे पिछले कभी नहीं आ जाते थोड़े को इतने तो कोई नहीं आता मैं मैंने तो भी नहीं दसा भी बड़ी दुनिया में ब्लैस कर रहे हो इतने इतने कोई ब्लैसिंग नहीं मतलब इतना बंबा गोलियां दिन सीखते हैं अभी ब्लैसिंग बंद करो ये कहते रिश्त तेरी उम्र के बंदे बड़े परेशान थे उन्होंने ब्लैसिंग की लड़ थी। अब बेटे वो बंदे कोई 70 साल का कोई 75 साल का कोई सब रिटायर हो गए हैं जो उस टाइम ब्लैस किए मैंने किसी मोड़ से मिल जाते हैं कितने ना कि मिल जाते हैं दुनिया की बड़ी नहीं है। वो मैंने पूछ रहे हैं कि दोस्त कितने ने उन्होंने यही दसदा मुझे दुखना कि मेरा दोस्त अब फिजिकल रूप साढ़े च नहीं है पर उनकी प्रेजेंस साढ़े पल पल सू महसूस करने की लड़ है। मैं जानना कि जिस बंद ने गुरु जी ने श्रद्धा रखी है जिम्मे गुरु जी कहने होंगे सी मनो मंगो मत सिर्फ मनो गुरु जी जानते हैं तुम्हें 10 चीज़ा देनिया तुम यकीन मंग रहे हो गुरु जी ने तुम्हें 10 चीज़ा देनिया ने इस करके सिर्फ गुरु जी का ध्यान लाओ ये ना कहो मैनू आ दे दे बड़े लोग पर साडा मैं भी मंग लैंदा कई बार क्योंकि साडा असी इंसान है साडा लोभ है अंदर असी भी कह दें जी गुरु जी इदा कर दो हो जाता पर थोड़ी श्रद्धा देखते हैं गुरु जी थोड़ी जेब भी देखते है कि पैसा बार बार गुरु जी कहते हैं अपना पर्स से अपनी अकल घर रख के आया करो ब्लैसिंग लेके जाया करो ये गुरु जी वाडे ही मैंने शिव कहते दुनिया आती है 100 रुपये चढ़ा के कहती मेरा मत मकान बन गया इन कमल में नहीं पता मैं तू लेना या मैं तुम्हें देना एक गुरु जी बने उन्होंने हमें कोई पैसा नहीं चढ़ता एक भी पैसा नहीं चढ़ता। खैर जी उस तो बाद 1980 मेरा ब्याह हो गया मैं मोहाली रहन लग गया पहले फेज मैं गुरु जी पूछा दोस्त मेरा ब्याह हो गया हूँ तुम कितने रहा करोगे कहते शिव तेरे नाल ही रहूँगा कमरा किराए से लै ठीक है जी गुरु जी के कमरा किराए से लै लिया रहने से तपस्या करते वो अपनी जो भी करना तो मेरे घर रहेगा उनकी तपस्या पूरी नहीं होंगी क्योंकि वो चाहते थे शांति एकांत वातावरण मैं जो आना गुरु ने हंसना खेडना गप्पा मारनिया गुरु जी ने बाहर लै जाना पर गुरु जी चाहते कि मैंने कोई डिस्टर्ब ना करे मैं लंबी तपस्या कई भी दिन बैठना चाहते थे वो मेरे घर उन्होंने मिलना सी एक बार बैठ भी गए थे वो कहते मैं डिस्टर्ब ना करो ज़्यादा पहले फेस असं रह रहे थे मोहाली एच टाइप के क्वार्टर जो वो तो गुरु जी ने मैं मिसिंग कहा तू इदा करी मैं कुछ नहीं सी तो मैंने एक घड़ा जहा लिया मिट्टी का तौर थोड़ा जहा मैं रखता मैं क्या दोस्त पानी पाता है ठंडा हो जूगा जब तुम लोड़ हुई जो पानी पी लो रोटी मिसिन का डेली टाइम टाइम से बुलाई ना। खैर जी एक दिन निकल गया मिसिन आके शाम मैं अंबाले तो आया मैं पूछो कोई खाता कि नहीं कहीं ना जी इन्होंने कुछ नहीं खाता है ये तो हिले भी नहीं है दूजा दिन तीजा दिन 5 दिन निकल गए जी 5-4 रात निकल गई 5वां दिन शाम जो मैं ड्यूटी तो आया मैं मोटरसाइकिल खड़ा किया मैं मिसी पूछा अच्छ कुछ खादा कि नहीं अज भी मेरी मिसी कहनी आप जवाब देवे जी कुछ हो गया इन्हों इन्हें रोटी रोटी खिला दो आप जवाब देवे जी 5 दिन तो रोटी नहीं खाधी बंदे ना हिलया ना चुलिया ये तो देखते भी नहीं अखा नहीं खोलिया इन्होंने खैर जी आप डर होया भी मैं लैके आया पिंडों कुछ हो गया तो मैं की जवाब देव मैं जी फटाफट मोटरसाइकिल खड़ा करा अंदर गया गुरु जी ने जप्पी पाई खड़ा करता पर दोस्त खड़ा हो गया पहले रोटी खा दोबारा फिर बैठ गई उस दिन मैंने याद है गुरु जी ने अखा खोलिया मेरे कहीं देखा कहते शिवपुर कि प्यार कर तेन मैं की दसा मैं दुनिया च नहीं सी मेरा शरीर तुम देख रहे थे मेरी आत्मा इतने नहीं सी ना मैंने भुख लगी सी ना मैंने प्यास लगी थी मैं दोस्त रोटी खा दू भुख पै दी बन जाए खाना खा लगा मैं जबरदस्ती खाना खिलाते गुरु जी मेरी गल कभी मोड़ देते हैं बड़े प्यार गुरु जी पता मेरे इन्हें नहीं तपस्या करते हैं मैंने पता भी इतों उस तो बाद मेरे को कुदरती गुरु जी एक दिन दिमाग चल बिना दसे चले गए मैं बड़ा लभ्या उदो ना मोबाइल से ना टेलीफोन से फिर 8-9 महीने बाद खैर मैं भुल गया भी गुरु जी हूँ कितने लभा मैं 5-6 दिन तो मैं जिते जिते आपने लभे खैर जी 8-9 महीने बाद मैं अपनी गुंड से मेरे कमांडेंट जी मैंने कहते शिव चलो थो मैं मेरे गुरु जी के दर्शन करा के लियाना मैं सिपाही थी उन्होंने ब्लैसिंग ना मैं एग्जाम दिता अज मैं कमीशन लै रहा अच्छ मैं करना लै चलो थोड़ू भी ब्लैसिंग दिला के लिया मैं चलो इन कमांडेंट को मना थोड़ी कर सकते हैं कमांडेंट जीप च बैठे बारे तो 36 सेक्टर चंडीगढ़ आए रस्ते मैंने कमांडेंट साहब कहने ये बड़े पहुंचे हुए महापुरुष ने
ਇਹਦਾ ਜੀ ਮੈਨੂੰ ਬਲੈਸਿੰਗ ਹੈ, ਮੇਰੀ ਜਾਣ ਪਛਾਣ ਕਾਫੀ, ਤੁਹਾਨੂੰ ਵੀ ਬਲੈਸ ਕਰਾਉਂਦੇ ਹਾਂ, ਤੁਹਾਡੀ ਵੀ ਪ੍ਰਮੋਸ਼ਨਾਂ ਹੋਣਗੀਆਂ। ਬੜਾ ਕੁਝ ਦੱਸਦੇ ਆਏ 36 ਸੈਕਟਰ, ਅਸੀਂ ਖੜ੍ਹ ਗਏ ਆ ਕੇ ਗੱਡੀ ਜੀਪ ਦੀ, ਸਾਡੇ ਕੋਲ ਜੀਪ ਰੋਕੀ, ਮੈਨੂੰ ਕਹਿੰਦੇ ਇੱਥੇ ਹੱਥ ਧੋ ਲਾ, ਜੁੱਤੇ ਲਾ ਲਓ, ਅੱਗੇ ਪੂੰਝ ਲਓ, ਤੁਸੀਂ ਮੇਰੇ ਪਿੱਛੇ ਪਿੱਛੇ ਆ ਜਾਓ, ਮੈਂ ਕਮਾਂਡਰ ਸਾਹਿਬ ਮੱਥਾ ਟੇਕ, ਤੁਸੀਂ ਵੀ ਦੇਖ ਲਓ, ਫਿਰ ਮੈਂ ਦੱਸ ਦਿੰਦੀ ਸ਼ਿਵ ਕੁਮਾਰ ਜੀ, ਇਹਨਾਂ ਨੂੰ ਵੀ ਬਲੈਸ ਕਰ ਦਿਓ। ਠੀਕ ਆ ਜੀ। ਲਓ ਜੀ, ਕਮਾਂਡਰ ਸਾਹਿਬ ਦੇ ਕਮਰੇ ਦੇ ਅੰਦਰ ਐਂਟਰ ਹੋਏ, ਮੈਂ ਪਿੱਛੇ ਹੱਥ ਨੀਵੀਂ ਪਾਈਆਂ ਖੜ੍ਹਾ ਸੀ, ਜਾਂ ਕਮਾਂਡਰ ਨੇ ਪੈ ਕੇ ਲੰਬਾ ਮੱਥਾ ਟੇਕਿਆ, ਮੈਂ ਦੇਖਿਆ ਤਾਂ ਮੇਰਾ ਦੋਸਤ ਹੀ ਬੈਠਾ, ਕਿੱਥੋਂ ਆ ਗਿਆ ਇੱਥੇ, ਮੇਰਾ ਦੋਸਤ ਹੀ ਬੈਠਾ ਅੱਗੇ। ਗੁਰੂ ਜੀ ਨੇ ਉੱਧਰ ਤਾਂ ਧਿਆਨ ਨਾ ਦਿੱਤਾ, ਖੜ੍ਹੇ ਹੋਏ ਮੈਨੂੰ ਜੱਫੀ 'ਚ ਲੈ ਲਿਆ, ਕਿਹੜੇ ਸ਼ਿਵ ਤੈਨੂੰ ਕਿੱਦਾਂ ਪਤਾ ਲੱਗਿਆ ਮੈਂ ਇੱਥੇ? ਮੈਂ ਕਿਹਾ ਜੀ ਮੈਨੂੰ ਤਾਂ ਇਹ ਬੰਦੇ ਹੀ ਲੈ ਕੇ ਆਇਆ, ਚਲੇ ਗਏ ਜੀ ਕਿ ਮੈਨੂੰ ਬੰਦਾ ਲਿਆ, ਤੁਸੀਂ ਇਹਨਾਂ ਨੂੰ ਬਲੈਸ ਕੀਤਾ ਹੋਇਆ, ਇੱਕ ਕਰਨਲ ਹੈ ਮੇਰਾ ਕਮਾਂਡੈਂਟ ਹੈ। ਬਸ ਜੀ ਉਹ ਦਿਨ ਗਿਆ, 3 ਸਾਲ ਗੁਰੂ ਜੀ ਨਾਲ ਬਹੁਤ ਗੱਪਾਂ ਮਾਰੀਆਂ, 36 ਸੈਕਟਰ ਚੰਡੀਗੜ੍ਹ 36C ਦੇ ਵਿੱਚ ਬਹੁਤ ਪਿਆਰ ਨਾਲ ਰਹੇ। ਇੱਕ ਦਿਨ ਗੁਰੂ ਜੀ ਕਹਿੰਦੇ ਮੈਂ ਜਲੰਧਰ ਜਾਣਾ, 85 ਦੇ ਐਂਡ ਵਿੱਚ ਗੁਰੂ ਜੀ ਜਲੰਧਰ ਗਏ, ਉੱਥੇ ਬੜੀਆਂ ਬਲੈਸਿੰਗ ਲੋਕਾਂ ਨੂੰ ਦਿੱਤੀਆਂ, ਜਲੰਧਰ ਤਾਂ ਮੈਂ ਜਾਂਦਾ ਸੀ, ਮਿਲ ਕੇ ਆ ਜਾਂਦਾ ਸੀ। ਜਲੰਧਰ ਤੋਂ ਬਾਅਦ 95 ਦਸੰਬਰ ਜਾਂ ਜਨਵਰੀ 96 ਦੇ ਵਿੱਚ ਗੁਰੂ ਜੀ ਦੁਆਰਾ ਪੰਚਕੂਲੇ ਆਏ ਸੀ, ਕੋਠੀ ਨੰਬਰ 123 ਸੈਕਟਰ 2 ਪੰਚਕੂਲਾ ਜਨਰਲ ਊਰਜੇ ਦੇ ਘਰ ਆਏ। ਉੱਥੇ ਬੜੀ ਦੁਨੀਆਂ ਨੂੰ ਉਹਨਾਂ ਨੇ ਬਲੈਸਿੰਗ ਦੇਣੀਆਂ ਸ਼ੁਰੂ ਕਰਤੀਆਂ, ਉਦੋਂ ਬੱਦੀ ਨਹੀਂ ਸੀ, ਨੀਚੇ ਹੀ ਬੈਠ ਜਾਂਦੇ ਸੀ, ਕਈ ਵਾਰੀ ਕਾਲੇ ਕੱਪੜੇ ਪਾ ਲੈਣੇ, ਮੈਂ ਕਿਹਾ ਜੀ ਕਾਲੇ ਜੀ ਚੰਗੇ ਲੱਗਦੇ ਚਲੇ ਆ, ਇੰਨਾ ਵਧੀਆ ਗੋਰਾ ਚਿੱਟਾ ਬਣਦਾ, ਤੂੰ ਕਾਲੇ ਕੱਪੜੇ ਪਾ ਕੇ ਬੈਠ ਗਿਆ। ਮੈਂ ਤਾਂ ਆਪਣੀ ਦੋਸਤੀ ਜੀ ਰਹਿ ਗਿਆ ਜੀ ਉਹਨਾਂ ਨਾਲ, ਲਾਸਟ ਤੱਕ ਦੋਸਤੀ, ਮੈਂ ਉਹਨਾਂ ਨੂੰ ਗੁਰੂ ਜੀ ਬਣ ਨਾ ਸਕਿਆ। ਉਹ ਵੀ ਕਹਿੰਦੇ ਜੀ, ਕਹਿੰਦੇ ਸ਼ਿਵ ਤੂੰ ਮੇਰਾ ਦੋਸਤ ਹੈ, ਤੂੰ ਮੇਰੇ ਪੈਰੀਂ ਹੱਥ ਨਾ ਲਾਈ ਕਦੇ ਵੀ, ਤੂੰ ਵੀ ਸੰਗਤ ਨਹੀਂ ਬਣਨਾ, ਤੂੰ ਮੇਰੇ ਗਲ ਮਿਲੇਗਾ, ਜਦੋਂ ਵੀ ਮੈਂ ਜਾਂਦਾ ਤਾਂ ਮੈਨੂੰ ਉੱਠ ਕੇ ਗਲੇ ਨਾਲ ਮਿਲਦੇ ਸੀ। ਖੈਰ ਹੁਣ ਮੈਂ ਤੁਹਾਨੂੰ ਦੱਸਦਾ ਵੀ ਮੈਂ ਕਿਹਨੂੰ ਬਲੈਸ ਕਰਾਇਆ। ਪੰਚਕੂਲੇ ਆਏ, ਮੇਰੀ ਕਜ਼ਨ ਸਿਸਟਰ ਸੀ, ਉਹਦੇ ਅਸੀਂ 92 ਦੇ ਵਿੱਚ ਸ਼ਾਦੀ ਕੀਤੀ, 96 ਤੱਕ ਉਹਨਾਂ ਕੋਲ 4 ਸਾਲ ਕੋਈ ਬੱਚਾ ਨਹੀਂ ਹੋਇਆ। ਉਹਨਾਂ ਨੇ ਐਲੋਪੈਥਿਕ, ਆਯੁਰਵੈਦਿਕ, ਹੋਮੋਪੈਥਿਕ, ਉਹ ਸਾਰੇ ਸੜਕ ਦੇ ਕਿਨਾਰੇ ਹੱਥ ਵੀ ਵਾਲੇ ਬੈਠੇ ਹੁੰਦੇ ਨੇ, ਉਹਨਾਂ ਕੋਲ ਵੀ ਦਵਾਈਆਂ ਲੈ ਆਏ, ਕੋਈ ਨਹੀਂ ਛੱਡਿਆ ਡਾਕਟਰ, ਕਿਉਂਕਿ ਜੋ ਬੰਦਾ ਭੜਕਦਾ ਤਾਂ ਕਿੱਥੇ ਕਿੱਥੇ ਜਾਂਦਾ। ਉਹਨਾਂ ਦੀ 4 ਸਾਲ ਕੋਈ ਉਹਨਾਂ ਦੇ ਬੱਚਾ ਨਹੀਂ ਸੀ, ਬਹੁਤ ਪਰੇਸ਼ਾਨ ਹੋ ਗਏ। ਖੈਰ ਜੀ 1.5 ਲੱਖ ਰੁਪਏ ਉਹਨਾਂ ਨੇ ਵੇਸਟ ਕਰਤਾ ਟੈਸਟਾਂ 'ਤੇ, ਡਾਕਟਰਾਂ ਫੀਸਾਂ 'ਤੇ, ਦਵਾਈਆਂ 'ਤੇ। ਖੈਰ ਜੀ ਮੈਂ ਛੁੱਟੀ ਆਇਆ, ਮੈਂ ਉਹਨੂੰ ਕਿਹਾ ਤੂੰ ਪਰੇਸ਼ਾਨ ਕਿਉਂ ਇੰਨੇ, ਕਹਿੰਦੇ ਕਿਆ ਪ੍ਰੋਬਲਮ, 4 ਸਾਲ ਹੋ ਗਏ। ਖੈਰ ਮੇਰੇ PGI 'ਚ ਡਾਕਟਰ ਸੀ, ਉਹਨਾਂ ਨੂੰ ਮਿਲਿਆ, ਗੈਨੀ ਦੇ ਡਾਕਟਰ ਸੀ ਤਾਂ ਜੀ, ਉਹਨਾਂ ਨੂੰ ਮੈਂ ਮਿਲਿਆ, ਮੈਂ ਕਿਹਾ ਜੀ ਇੱਦਾਂ ਦਾ ਪ੍ਰੋਬਲਮ ਆ, ਤੁਸੀਂ ਦੱਸੋ, ਜਦੋਂ ਕੋਈ ਉਮੀਦ ਆ ਤਾਂ ਪੈਸੇ ਲਾਣ, ਜੇ ਉਮੀਦ ਨਹੀਂ ਕਾਹਨੂੰ ਪੈਸੇ ਵੇਸਟ ਕਰ ਰਹੇ ਨੇ ਉਹ, ਫਿਰ ਆਪਦਾ ਭਾਣਾ ਰੱਬ ਦਾ ਭਾਣਾ ਮੰਨ ਕੇ ਬੈਠੋ, ਕਹਿੰਦੇ ਲੈ ਕੇ ਆਓ ਤੁਸੀਂ, ਪਰਸੋਂ ਲੈ ਆਓ। ਉਹਨਾਂ ਦਾ ਦਿਨ ਸੀ ਪਰਸੋਂ ਗਏ, ਉਹਨਾਂ ਦੀ ਅਲਟਰਾਸਾਊਂਡ, ਯੂਰਿਨ ਟੈਸਟ, ਬਲੱਡ ਟੈਸਟ ਵਗੈਰਾ ਜੋ ਕਰਨਾ ਸੀ ਕੀਤਾ। ਮੈਂ ਨਤੀਜੇ ਦਿਨ ਕਿਹਾ ਤੁਸੀਂ ਪਰਸੋਂ ਰਿਪੋਰਟ ਮਿਲੂ, ਮੈਂ ਤੀਜੇ ਦਿਨ ਗਿਆ ਰਿਪੋਰਟ ਲੈਣ, ਤਾਂ ਰਿਪੋਰਟ ਦੇ ਵਿੱਚ ਉਹ ਕਹਿੰਦੇ ਜੀ ਮੈਨੂੰ ਦੱਸਿਆ, ਮੈਨੂੰ ਤਾਂ ਨਾਮ ਚੁੱਪ ਰਿਹਾ, ਕੋਈ ਦੱਸਦਾ ਵੀ ਨਹੀਂ, ਤੁਹਾਡੀ ਜਿਹੜੀ ਸਿਸਟਰ ਦਾ ਕਜ਼ਨ, ਇਹਦੀ ਬੱਚੇ ਦਾ ਨਹੀਂ, ਦੋਨੋਂ ਟਿਊਬਸ ਹੀ ਨਹੀਂ ਹੈ। ਜਿੱਦਾਂ ਮੈਡੀਕਲ ਵਾਲਿਆਂ ਨੂੰ ਪਤਾ ਹੋ ਟਿਊਬਸ ਕੀ ਹੁੰਦੀਆਂ ਨੇ, ਮੈਨੂੰ ਤਾਂ ਨਹੀਂ ਪਤਾ, ਦੋਨੋਂ ਟਿਊਬਸ ਹੀ ਨਹੀਂ ਹੈ, ਬੱਚਾ ਨਹੀਂ ਹੋ ਸਕਦਾ। ਇਹਨਾਂ ਦੇ ਹਸਬੈਂਡ ਦੇ ਸੁਪਰਮ ਵੀ ਬੱਚੇ ਵਾਲੇ, ਦੋਹਾਂ ਦੀ ਪ੍ਰੋਬਲਮ ਹੈ, ਨਹੀਂ ਹੋ ਸਕਦਾ ਬੱਚਾ, ਨਾ ਪੈਸੇ ਵੇਸਟ ਕਰੋ, ਤੁਸੀਂ ਜਿੱਥੇ ਜਾਓਗੇ ਡਾਕਟਰਾਂ ਨੇ ਆਪਣੀਆਂ ਫੀਸਾਂ ਰਹਿਣੀਆਂ, ਟੈਸਟ ਫੇਰ ਕਰਾ ਦੇਣਗੇ, ਤੁਸੀਂ ਮੱਤ ਜਾਓ। ਖੈਰ ਜੀ 2-4 ਦਿਨ ਤਾਂ ਮੈਂ ਚੁੱਪ ਰਿਹਾ, ਸਿਸਟਰ ਮੇਰੇ ਪਿੱਛੇ ਪੈ ਗਈ, ਦੱਸੋ, ਮੈਨੂੰ ਮਜ਼ਬੂਰ ਸੀ ਦੱਸਣਾ ਪਿਆ, ਮੈਂ ਬੇਟੇ ਇੱਦਾਂ ਦਾ ਨਹੀਂ ਹੋ ਸਕਦਾ, ਤੁਹਾਡੀ ਦੋਹਾਂ ਦੀ ਪ੍ਰੋਬਲਮ ਹੈ। ਬਹੁਤ ਲੋਈ ਮੇਰੀ ਸਿਸਟਰ ਉਸ ਦਿਨ ਵੀ, ਮੈਂ ਕੀ ਕਰੂੰਗੀ ਜੀ ਕੇ, ਮੈਂ ਕੀ ਸਹਾਰੇ ਜੀਣਾ। 3-4 ਦਿਨਾਂ ਬਾਅਦ ਜੀ ਉਹਨੇ ਨੀਂਦ ਦੀਆਂ 15-20 ਗੋਲੀਆਂ ਪੱਕਾ ਮਾਰਿਆ, ਮੈਂ ਜੀ ਨਹੀਂ, ਸੁਈਸਾਈਡ ਕਰ ਲਿਆ, ਸੁਈਸਾਈਡ ਕੀਤਾ। ਉਹ ਪਤਾ ਲੱਗ ਗਿਆ 2-4 ਘੰਟੇ ਬਾਅਦ, ਜਦ ਬੇਹੋਸ਼ੀ ਚਲੀ ਗਈ, ਬਿਲਕੁਲ ਹੀ ਕੋਮਾ ਚਲੀ ਗਈ, ਹੋਸਪਿਟਲ 16 ਸੈਕਟਰ ਲੈ ਗਏ ਜਨਰਲ ਹੋਸਪਿਟਲ, ਉੱਥੇ ਉਹਨੇ ਜੀ ਪਾਈਪ ਪਾਇਆ, ਫਿਰ ਜੋ ਵੀ ਸੀ ਉਹਨਾਂ ਹਿਸਾਬ ਕੀਤਾ, ਉਹਨੇ ਵਾਸ਼ ਕਰਤਾ, 12-13 ਘੰਟੇ ਬਾਅਦ ਉਹਨੂੰ ਹੋਸ਼ ਆਈ। ਖੈਰ ਧਿਆਨ ਰੱਖਦੇ ਜੀ, ਕਾਫੀ ਧਿਆਨ ਰੱਖਿਆ, ਮਹੀਨੇ ਕੁ ਬਾਅਦ ਦੇਖਿਆ ਨੋਰਮਲ ਹੋ ਗਿਆ, ਫਿਰ ਉਹਨੇ ਇੱਕ ਵਾਰੀ ਇੱਥੇ ਸੁਈਸਾਈਡ ਕਰ ਲਿਆ, ਫਿਰ 20 ਗੋਲੀਆਂ ਲਿਆਂਦੀਆਂ, ਸਭ ਤੋਂ ਪੱਤੇ ਨੂੰ ਪਤਾ ਲੱਗਦਾ ਸੀ ਜਦੋਂ ਪੱਤੇ ਪੈ ਹੁੰਦੇ ਸੀ ਉਹ ਨੀਂਦ ਦੀ ਗੋਲੀਆਂ ਦੇ। ਉਹ ਜੀ ਫਿਰ ਹੋਸਪਿਟਲ ਲੈ ਗਏ, ਉਹ ਕਹਿੰਦੇ ਪਹਿਲਾਂ ਪੁੱਛ ਲਓ ਕਿਸ ਕੇਸ ਹੈ। ਖੈਰ ਜੀ ਉਹ ਦੁਬਾਰਾ ਫਿਰ ਵਧੀ ਦਾ ਇਲਾਜ ਸੌ ਦੁਬਾਰਾ ਫਿਰ ਉਹਨਾਂ ਨੇ ਜੀ ਡਾਕਟਰ ਨੇ ਲੱਗ ਕੇ ਟ੍ਰੀਟਮੈਂਟ ਦਿੱਤਾ। ਖੈਰ ਜੀ 14 ਘੰਟੇ ਬਾਅਦ ਦੁਬਾਰਾ ਹੋਸ਼ ਆਈ ਉਹਨਾਂ ਜੀ। ਖੈਰ ਮੈਂ ਉਹਨਾਂ ਨੂੰ, ਮੈਂ ਕਿਹਾ ਵੀ ਚਲੋ ਮੇਰਾ ਦੋਸਤ ਆਇਆ ਹੋਇਆ, ਮੈਂ ਉਹੀ ਉਹਨਾਂ ਨੂੰ, ਮੈਂ ਕਿਹਾ ਹੌਸਲਾ ਦੇ ਦਿੰਦੇ ਹਾਂ, ਥੋੜ੍ਹਾ ਵਰਕਆਊਟ ਕਰ ਦਿੰਦੇ ਹਾਂ, ਮੈਂ ਕਿਹਾ ਮੇਰੇ ਇੱਕ ਦੋਸਤ ਨੇ ਤੁਸੀਂ ਜਾਣਦੇ ਹਾਂ, ਉਹਨਾਂ ਨੂੰ ਬਲੈਸ ਕਰਾਉਂਦੇ, ਤੁਹਾਡੇ ਬੱਚਾ ਹੋ ਜੂ, ਮੈਂ ਕਿਹਾ ਥੋੜ੍ਹਾ ਜਿਹਾ ਦਿਲ ਤਾਂ ਟਿਕਾਓ। ਮੈਂ ਜੀ ਉਹਨਾਂ ਦੋਹਾਂ ਨੂੰ ਗੁਰੂ ਜੀ ਕੋਲ ਲੈ ਗਿਆ ਪੰਚਕੂਲੇ, ਤਾਂ ਗੁਰੂ ਜੀ ਮੈਨੂੰ ਦੇਖ ਕੇ ਹੱਸ ਪੈਂਦੇ ਜੀ, ਲੈ ਵੀ ਸ਼ਿਵ ਅੱਜ ਕਿਸੇ ਨੂੰ ਫਿਰ ਬਲੈਸ ਕਰਨ ਵਾਸਤੇ ਲਿਆ। ਮੈਂ ਗੁਰੂ ਜੀ ਕਿਹਾ ਗੁਰੂ ਜੀ ਤੁਸੀਂ ਤੈਨੂੰ ਜਾਣਦੇ ਹੋ, ਤੁਸੀਂ ਬਲੈਸ ਕਰੋ, ਤਾਂ 2 ਵਾਰੀ ਸੁਈਸਾਈਡ ਕਰ ਲਿਆ। ਕਹਿੰਦਾ ਮੈਨੂੰ ਪਤਾ ਹੀ ਨਾ 2 ਵਾਰੀ ਸੁਈਸਾਈਡ ਕਰ ਲਿਆ, ਪਰਮਾਤਮਾ ਕਹਿੰਦੇ ਦੋਹਾਂ ਨੂੰ ਮਾਰਿਆ, ਤੂੰ ਨਹੀਂ ਬੱਚਾ ਹੋ ਸਕਦਾ, ਮੈਂ ਕੀ ਕਰ ਸਕਦਾ। ਮੈਂ ਹੱਸਣ ਲੱਗਿਆ, ਮੈਂ ਦੋਸਤ ਦੁਨੀਆਂ ਨੂੰ ਬਲੈਸ ਕਰਦਾ, ਕੀ ਲੋਕਾਂ ਨੇ ਠੀਕ ਕਰਤੇ,
ਜਿੱਥੇ ਸਾਡੀ ਸਾਇੰਸ ਆ ਕੇ ਫੇਲ ਹੋ ਜਾਂਦੀ ਹੈ, ਤੁਹਾਡੀ ਤਾਂ ਬਲੈਸਿੰਗ ਉਸ ਤੋਂ ਬਾਅਦ ਕੰਮ ਕਰਦੀ ਆ। ਜਿੱਥੇ ਡਾਕਟਰ ਮਨਾ ਕਰ ਦਿੰਦੇ ਨੇ, ਉਸ ਤੋਂ ਬਾਅਦ ਬਲੈਸ ਕਰਦੇ ਨੇ, ਠੀਕ ਹੋ ਜਾਂਦੇ ਲੋਕ, ਇਹਨੂੰ ਬਲੈਸ ਕਰੋ। ਪਹਿਲਾਂ ਗੁਰੂ ਜੀ ਹੱਸਣ ਲੱਗ ਗਏ, ਫਿਰ ਮੈਨੂੰ ਕਹਿੰਦੇ ਸ਼ਿਵ ਤੋਂ ਆਇਆ ਮੇਰਾ ਦੋਸਤ ਆ, ਤੈਨੂੰ ਖਾਲੀ ਭੇਜੂਗਾ, ਤੂੰ ਇੱਕ ਕਹਿਣਾ ਜਾਂ ਦੋ ਦਿੱਤੇ। ਫਿਰ ਤੁਸੀਂ ਯਕੀਨ ਕਰਿਓ, ਇੱਕ 97 'ਚ ਬੇਟਾ ਹੋਇਆ, ਇੱਕ 99 ਦੇ ਵਿੱਚ ਬੇਟਾ ਹੋਇਆ। ਜਿਹੜਾ 97 ਦੇ ਵਿੱਚ ਬੇਟਾ ਹੋਇਆ, ਨਹੀਂ ਤਾਂ ਮੇਰੇ ਨਾਲ ਹੀ ਆ ਜਾਂਦਾ ਅੱਜ, ਉਹ ਪਤਾ ਨਹੀਂ ਗੱਡੀ ਮੇਰੇ ਤਾਂ ਹੀ ਮੈਂ ਲੈ ਕੇ ਆਇਆ ਨੇ, ਉਹ ਮੇਰੇ ਨਾਲ ਹੀ ਹੁੰਦਾ ਅਕਸਰ, ਮੇਰੀ ਗੱਡੀ ਉਹੀ ਡਰਾਈਵ ਕਰ ਲੈਂਦਾ। ਵੈਸੇ ਉਹ ਕਨੇਡਾ ਜਾ ਰਿਹਾ, ਥੋੜ੍ਹੀ ਦੇਰ ਬਾਅਦ ਚਲਾ ਜਾਓ, ਉਹ ਮੇਰੇ ਨਾਲ ਹੀ ਆਉਂਦਾ। ਅੱਜ ਉਹਦੀ ਤਬੀਅਤ ਠੀਕ ਨਹੀਂ ਸੀ, ਕਹਿੰਦਾ ਅੱਜ ਮੈਂ ਕਿਤੇ ਜਾਣਾ, ਪਰ ਚੱਲ ਤੂੰ ਜਾ ਯਾਰ, ਮੈਂ ਬੁਲਾਉਣਾ ਉਹਨਾਂ ਨੂੰ, ਮੇਰੀ ਸਵੇਰ ਹੁੰਦੀ ਠੀਕ, ਮੈਂ ਨਹੀਂ ਤਾਂ ਆਪ ਹੀ ਡਰਾਈਵ ਕਰ ਲੈਂਦਾ। ਉਹ ਬੱਚਾ ਮੇਰੇ ਨਾਲ ਹੀ ਆਉਂਦਾ, ਅਕਸਰ ਕਾਨਪੁਰ ਵੀ ਮੇਰੇ ਨਾਲ ਗਿਆ, ਜੰਮੂ, ਸ੍ਰੀਨਗਰ, ਹਰ ਜਗ੍ਹਾ ਮੈਂ ਲੈ ਜਾਂਦਾ। ਹੁਣ ਕਹਿੰਦੇ ਸਮਝਦਾ ਗੁਰੂ ਦੀ ਬਲੈਸਿੰਗ ਹੈ, ਚਲੋ ਚੱਲ ਮੇਰੇ ਨਾਲ। ਖੈਰ ਉਸ ਤੋਂ ਬਾਅਦ ਜੀ ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੀ 42 ਸਾਲ ਦੀ ਉਮਰ ਦੇ ਵਿੱਚ ਸਿਰ ਦੇ ਸਾਰੇ ਵਾਲ ਚਿੱਟੇ ਹੋ ਗਏ ਸੀ। ਜਦੋਂ ਮੇਰੀ ਉਮਰ 42 ਸਾਲ, ਅੱਜ ਤੋਂ 26 ਸਾਲ ਪਹਿਲਾਂ, ਮੈਂ ਇੱਕ ਆਰਮੀ ਦਾ ਆਫਿਸਰ ਸੀ, ਮੇਰੇ ਅਫਸਰ ਆਇਆ ਕਰਨ ਨਾਲ ਦੇ, ਸਰ ਤੁਸੀਂ ਬੁੱਢੇ ਹੋ ਗਏ ਜਾਓ ਰਿਟਾਇਰਮੈਂਟ ਲੈ ਕੇ, ਮਜ਼ਾਕ ਕਰਿਆ ਕਰਨ, ਸਰ ਤੁਸੀਂ ਬੁੱਢੇ ਹੋ ਗਏ ਰਿਟਾਇਰਮੈਂਟ ਲੈ ਕੇ ਘਰ ਜਾਓ। ਮੈਂ ਉਹਨਾਂ ਨੂੰ ਕਿਹਾ ਤੁਸੀਂ 50 ਸਾਲ ਦੇ, ਮੈਂ ਤਾਂ 42 ਸਾਲ ਦਾ, ਤੁਸੀਂ ਬੁੱਢੇ ਹੋ, ਮੈਂ ਥੋੜ੍ਹੀ ਹਾਂ, ਤੁਹਾਨੂੰ ਵੀ ਬੁੱਢਾ ਕਰੀ ਬੜੀ ਤਕਲੀਫ ਹੁੰਦੀ ਹੈ, ਨਹੀਂ ਕਹਿਣਾ ਤੁਹਾਨੂੰ। ਮੈਨੂੰ ਬੜੇ ਮਜ਼ਾਕ ਕਰਿਆ ਕਰਨ, ਕਹਿੰਦੀ ਮੈਂ ਬੜਾ ਪਰੇਸ਼ਾਨ ਹੋ ਗਿਆ। ਇੱਕ ਦਿਨ ਮੈਂ ਗੁਰੂ ਜੀ ਕੋਲ ਅੰਪਾਇਰ ਸਟੇਟ ਚਲਾ ਗਿਆ, ਅੰਪਾਇਰ ਸਟੇਟ ਜਾ ਕੇ ਮੈਂ ਹੱਸਣ ਲੱਗ ਗਿਆ, ਕਹਿੰਦੀ ਕੀ ਗੱਲ ਸੀ, ਹੱਸਦਾ ਮੈਂ ਦੋਸਤ ਇੱਕ ਇਹੋ ਜਿਹੀ ਗੱਡੀ ਹੋਰ ਬਣਾ ਲਿਆ, ਕਹਿੰਦੇ ਕੀ ਗੱਲ, ਮੈਂ ਕਿਹਾ ਮੇਰੇ ਬਾਬੂ ਵਿੱਚ ਚੁੱਚੇ, ਮੈਂ ਵੀ ਤੇਰੇ ਵਰਗਾ ਸਿਰਜਾ ਕਰਕੇ ਨਾ ਤੇਰੇ ਨਾਲ ਹੀ ਬਹਿ ਜੂੰਗਾ, ਤੁਸੀਂ ਬਾਹਰ ਜਾ ਕਰੋਗੇ ਫਿਰ ਮੈਂ ਬਲੈਸ ਕਰਿਆ ਕਰੂੰਗਾ। ਕਹਿੰਦੇ ਕਮਲਾ ਜਦ ਤੇਰਾ ਕਲਿਆਣ ਕਰਦਾ ਤੇਰੇ ਵਾਲ ਹੀ ਕਾਲੇ ਕਰ ਦਿੰਦੇ ਹਾਂ, ਬੇਟੇ 1.5 ਮਹੀਨੇ 'ਚ ਮੇਰੇ ਵਾਲ ਕਾਲੇ ਹੋ ਗਏ, 5 ਸਾਲ ਮੇਰੀ ਉਮਰ ਆ, ਮੈਂ ਕੋਈ ਡਾਈ ਨਹੀਂ ਲੈਂਦਾ, ਕੋਈ ਕਲਰ ਨਹੀਂ ਕਰਦਾ, 60 ਸਾਲ ਮੇਰੀ ਉਮਰ ਆ, 68, ਉਹ ਮੇਰੀ ਮਿਸਿਜ ਲੜ ਪੈਂਦੀ ਹੈ, ਮੈਨੂੰ ਕਿਹਾ ਬਲੈਸ ਕਰਾਇਆ, ਉਹਦੇ ਵਾਲ 20 ਸਾਲ ਤੋਂ ਕਲਰ ਕਰਦੇ ਆ, ਜਦੋਂ ਜਾਣਾ ਹੁੰਦਾ ਪਹਿਲਾਂ ਕਲਰ ਕਰਨੇ, ਮੈਂ ਤਾਂ ਆਰਾਮ ਨਾਲ ਤੁਰ ਪੈਂਦਾ ਉੱਠ ਕੇ, ਕਹਿੰਦੀ ਮੈਨੂੰ ਕਿਹਾ ਬਲੈਸ ਕਰਾਇਆ। ਮੈਂ ਮੇਰੀ ਮਿਸਿਜ ਨੂੰ ਬਹੁਤ ਵਾਰੀ ਸਮਝਾਉਣਾ, ਤੂੰ ਮੇਰੇ ਦੋਸਤ ਨਾਲ ਕਿੰਨਾ ਲੜਦੀ ਹੁੰਦੀ ਸੀ, ਕਿੱਦਾਂ ਉਹਨੂੰ ਪਿੱਛੇ ਪੈ ਜਾਂਦੀ ਹੁੰਦੀ ਸੀ, ਕਹਿੰਦੀ ਮੈਂ ਤੁਹਾਨੂੰ ਕਿੰਨੇ ਪਿਆਰ ਨਾਲ ਰੋਟੀ ਖਾਂਦੀ ਹੁੰਦੀ ਸੀ, ਕਹਿੰਦੀ ਮੈਂ ਤਾਂ ਇਹ ਕਹਿ ਰਹੀ ਹੁੰਦੀ ਸੀ, ਮੈਂ ਸਟੋਵ, ਉਸ ਟਾਈਮ ਗੈਸ ਨਹੀਂ ਤਾਂ ਸਟੋਵ ਹੁੰਦੇ, ਪੂਰੀ ਜੇ ਭਗਤੀ ਕਰਨ ਲੱਗ ਜਾਂਦੇ, ਕਿਸੇ ਨੇ ਰੋਟੀ ਬਣਾ ਲੈਣੀ, ਬਿੱਲੇ ਖਾ ਲਾ, ਕੋਈ ਗਰਮ ਰੋਟੀ ਖਾ ਲਾ, ਮੈਂ ਨਹੀਂ ਦੁਆਰਾ ਗਰਮ ਕਰਕੇ ਦੇਣੀ, ਲੜਦੀ ਸੀ ਨਾ। ਫਿਰ ਮੈਂ ਕਿਹਾ ਜਦੋਂ 96-97 ਗੁਰੂ ਜੀ ਇੱਥੇ ਹੁੰਦੇ ਸੀ ਪੰਚਕੂਲੇ ਜਾਂ 33 ਸੈਕਟਰ ਆਏ ਬਾਅਦ 'ਚ, ਜਦੋਂ ਉਹਨਾਂ ਰੈਸਟ ਕਰਨੀ ਹੁੰਦੀ, ਮੇਰੇ ਮਕਾਨ ਆ ਕੁਆਟਰ ਆ ਜਾਣਾ, ਕੁਆਟਰ ਆ ਕੇ ਉਹਨਾਂ ਨੇ ਜੀ ਆ ਕੇ ਮੇਰੇ ਸੋਫੇ 'ਤੇ, ਸਾਡਾ ਜਿਹੜਾ ਸੋਫਾ ਸੀ ਉਹ 'ਤੇ ਲੇਟ ਜਾਣਾ। ਆਮ ਤੌਰ 'ਤੇ ਹਰ ਲੇਡੀਜ਼ ਆਪਣੇ ਸੋਫੇ ਨੂੰ ਇੰਨਾ ਸਜਾ ਕੇ ਰੱਖਦੀ ਹੈ, ਪਲੇਨ ਕਰਕੇ ਕੱਪੜਾ ਪਿੱਛੇ ਕੁਸ਼ਨ ਕਾਸ਼ਨ ਖੜ੍ਹੇ ਕਰਕੇ ਰੱਖਦੀ ਹੈ, ਤਾਂ ਗੁਰੀ ਨਾਲ ਸੋਫੇ 'ਤੇ ਲੇਟ ਜਾਣਾ, ਮੇਰੀ ਮੰਮੀਆਂ ਉੱਥੋਂ ਖੜ੍ਹੇ ਹੋ ਬੈੱਡ 'ਤੇ ਲੇਟੋ। ਦੋ ਦਿਨ ਵਾਰੀ ਕਹਿਣਾ ਗੁਰੀ ਨੇ ਕੁਸ਼ਨ ਚੱਕਣਾ, ਸਿਰੇ ਠਾ ਲਾ ਲੈਣਾ, ਗੁਰੀ ਕਦੇ ਨਾ ਉੱਠੇ। ਗੁਰੀ ਮਿਸ਼ਰ ਨੇ ਮੈਨੂੰ ਕਹਿਣਾ, ਦੇਖਿਆ ਤੁਹਾਡਾ ਦੋਸਤ ਕਹਿ ਜਾਂਦਾ ਸੋਫੇ ਦਾ ਸੱਦਾ ਨਾਲ, ਕਿਹਾ ਭਾਗਵਾਨ ਨੇ ਰੱਬੀ ਰੂਪ ਹੈ, ਤੂੰ ਇਹਨੂੰ ਕਿਉਂ ਐਵੇਂ ਕਹਿਣੀ ਹੈ। ਅੱਜ ਵੀ ਬੇਟੇ ਉਹ ਸੋਫਾ ਸਾਡੇ ਮੇਰੇ ਘਰ ਤੋਂ ਮੈਂ ਚੱਕਦਾ, ਕਿਉਂਕਿ ਮੇਰੇ ਘਰ ਤੋਂ ਦੁਨੀਆ ਆਉਂਦੀ ਰਹਿੰਦੀ ਹੈ, ਮੇਰੀ ਉਹ ਭਾਣਜੇ ਦੇ ਘਰ ਹੀ ਹੈ ਜਿਹੜਾ ਮੇਰੀ ਕਜ਼ਨ ਸਿਸਟਰ ਉਹਨੇ ਘਰ ਰੱਖਿਆ ਹੈ, ਅੱਜ ਵੀ ਬੇਟੇ ਉਹ ਸੋਫਾ ਉੱਦਾਂ ਹੈ, ਅੱਜ ਵੀ ਉਹਦੇ ਕੱਪੜਾ ਉੱਦਾਂ ਹੀ ਵਿਛਾਉਂਦੇ ਨੇ, ਮਹੀਨੇ 'ਚ 4-5 ਵਾਰੀ ਮੈਂ ਪਲੇਨ ਕਰਿਆ ਹੁੰਦਾ ਰਾਤ ਨੂੰ, ਸਵੇਰੇ ਉੱਠ ਕੇ ਜਦ ਦੇਖਦੇ ਹਾਂ ਨਾ, ਉੱਦਾਂ ਹੀ ਬਲ ਪਏ ਹੁੰਦੇ ਨੇ ਜਿੱਦਾਂ ਗੁਰੂ ਜੀ ਉੱਠ ਕੇ ਗਏ। ਹੁਣ ਮੇਰੀ ਮਿਸ ਨੂੰ ਮੈਂ ਕਹਿੰਦਾ ਤੂੰ ਲੜਦੀ ਹੁੰਦੀ ਸੀ ਨਾ, ਅੱਜ ਵੀ ਮੇਰਾ ਦੋਸਤ ਆਉਂਦਾ, ਉਹ ਵੀ ਹਾਲੀ ਆ ਜਾਂਦਾ, ਦੇਖ ਲਓ ਪਿਆਰ ਸੀ ਉਹਨਾਂ ਨਾਲ, ਅੱਜ ਵੀ ਗੁਰੂ ਸਾਡੇ ਵਿੱਚ ਮਹਿਸੂਸ ਕਰੋ। ਸਤਸੰਗ ਦੇ ਵਿੱਚ ਗੁਰੂ ਵਾਰ ਵਾਰ ਕਹਿੰਦੇ ਹੁੰਦੇ ਸੀ ਪੰਕਤੂ ਦਾ ਟਾਈਮ ਹੋਣਾ ਚਾਹੀਦਾ, ਜਦੋਂ ਸਤਸੰਗ ਦਾ ਟਾਈਮ ਹੈ ਮੈਂ 8 ਵਜੇ ਜਾ ਕੇ ਬੈਠ ਜਾਂਦਾ, ਅੰਪਾਇਰ ਸ਼ੇਟ 9 ਵਜੇ ਗੁਰਸਾਹਿਬ ਦੇ 8 ਵਜੇ 9 ਵਜੇ ਆ ਰਹੀ ਹੈ, ਬਲੈਸਿੰਗ ਵੀ ਲੈਣੀਆਂ ਨੇ, ਇਹ ਬਲੈਸਿੰਗ ਲੈਣੀਆਂ ਨੇ, ਜੇ ਬੇਟੇ 6-8 ਟਾਈਮ ਹੈ ਤਾਂ 6 ਵਜੇ ਸਾਨੂੰ ਬੈਠਣਾ, ਜੈ ਗੁਰੂ ਜੀ, 2 ਘੰਟੇ ਬੈਠੋ, ਗੱਲਾਂ ਨਹੀਂ ਕਰਨੀਆਂ, ਸਿਰਫ ਧਿਆਨ ਉਤਰਨਾ। ਮੈਂ ਤਾਂ ਬੇਟੇ ਮੈਂ ਤਾਂ ਮੋਬਾਈਲ ਵੀ ਦੇਖਦਾ ਰਹਿੰਦਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਤਾਂ ਰੋਜ਼ ਸਤਸੰਗ 'ਤੇ ਆਉਂਦਾ, ਮੇਰੇ ਮੋਬਾਈਲ ਇੰਨੇ ਹੁੰਦੇ ਨੇ, ਮੈਨੂੰ ਦੇਖਣਾ ਮਜ਼ਬੂਰੀ ਆ ਗਈ, ਕਿਉਂਕਿ ਨਹੀਂ ਤਾਂ ਮੇਰਾ ਸਾਰਾ ਦਿਨ ਮੋਬਾਈਲ ਹੀ ਬੰਦ ਰਹੂਗਾ। ਖੈਰ ਅੱਜ ਵੀ ਉਸ ਸੋਫੇ ਦੇ ਗੁਰੂ ਜੀ ਤੁਸੀਂ ਮਹਿਸੂਸ ਕਰਦੇ ਹਾਂ ਕਿ ਗੁਰੂ ਜੀ ਵਰਤੀ ਆ ਗਏ। ਉਸ ਤੋਂ ਬਾਅਦ ਖੈਰ ਟਾਈਮ ਛੋਟੀਆਂ ਗੱਲਾਂ ਬਣੀਆਂ ਹੋਈਆਂ, ਇੱਕ ਦਿਨ ਮੈਨੂੰ ਅੰਬਾਲੇ ਕੈਂਟ ਗੁਰੂ ਜੀ ਦੇ ਬੜੇ ਬ੍ਰਦਰ ਬਹਾਦਰ ਸਿੰਘ ਮਿਲ ਗਏ। ਮੈਂ ਕਿਹਾ ਬਹਾਦਰ ਸਿੰਘ ਦੇ ਛਿੱਟਾ ਕੀ ਕਰਦਾ, ਕਹਿੰਦਾ ਮੈਂ ਦਿੱਲੀ ਚੱਲਿਆ ਗੁਰੂ ਜੀ ਨੂੰ ਮਿਲ। ਮੈਂ ਕਿਹਾ ਚਲੋ ਮੈਂ ਵੀ ਜਾਂਦਾ, ਹਰ ਸ਼ਨੀਵਾਰ ਜਾਂਦਾ ਹੀ ਹੁੰਦਾ ਸੀ, ਮੈਂ ਚਲਾ ਗਿਆ ਨਾਲ, ਮੈਂ ਵੀ ਬੈਠ ਗਿਆ ਬਾਅਦ 'ਚ। ਰਸਤੇ 'ਚ ਮੈਨੂੰ ਬਹਾਦਰ ਸਿੰਘ ਕਹਿੰਦਾ ਮੈਂ ਇੱਕ ਗਊ ਖਰੀਦੀ ਹੈ, ਸਾਡੇ ਦੁੱਧ ਨਹੀਂ ਹੁੰਦਾ ਸੀ, ਹੁਣ ਦੁੱਧ ਬਹੁਤ ਹੋ ਗਿਆ, ਬੇਟੇ ਸ਼ੋਰਟ ਕਰਦਾ ਜਾਂ ਨਹੀਂ, ਬੜਾ ਮੱਛਾ ਲੱਗ ਰਿਹਾ ਸੁਣਾ। ਕਹਿੰਦੀ ਮੈਂ ਨਾ ਗੁਰੂ ਜੀ ਨੂੰ ਮਿਲਣ ਚੱਲਿਆ, ਇੱਕ ਗਊ ਖਰੀਦੀ ਹੈ, ਸਾਡੇ ਗਊ ਦੁੱਧ ਨਹੀਂ ਸੀ ਹੁੰਦਾ, ਹੁਣ ਲੱਸੀ ਮੱਖਣ ਘਿਓ ਪਨੀਰ ਖੁੱਲ੍ਹਾ ਹੋ ਗਿਆ, ਬਹੁਤ ਉਹਦਾ ਮਤਲਬ ਸੀ ਗਊ ਦੁੱਧ ਪੈਸੇ ਲੈ ਜਾਣਾ, ਗੁਰੂ ਜੀ ਮੈਨੂੰ ਪੈਸੇ ਦੇ ਦੇਣਗੇ ਗਊ ਜੀ, ਮੈਂ ਲੱਸੀ ਕਰ।
ਅਸੀਂ ਚਲੇ ਗਏ ਜੀ ਰਾਤ ਨੂੰ 10:30 ਗੁਰੂ ਜੀ ਨਾਲ ਗੁਰੂ ਪੱਲੇ ਬੈਠੇ ਸੀ ਤਿੰਨ ਜਾਣੇ ਗੁਰੂ ਜੀ ਨੂੰ ਕਹਿੰਦੇ ਨਿਰਮਲ ਸਿੰਘ ਗੁਰੂ ਜੀ ਦਾ ਨਾਮ ਉਹ ਨਿੰਮਾ ਕਹਿੰਦੇ ਹੁੰਦੇ ਸੀ ਨਿੰਮੇ ਕਹਿੰਦੇ ਮੈਂ ਯਾਰ ਗਊ ਲੈ ਲਈ ਇੱਕ 13-14 ਹਜ਼ਾਰ ਦੀ ਦੱਸੀ 13 ਨਹੀਂ ਦੱਸੀ ਰੱਬ ਹੁਣ ਮੇਰੇ ਅਗਲੇ ਯਾਰ ਹੁਣ ਘਰੇ ਕੋਈ ਦੁੱਧ ਦੀ ਕਮੀ ਨਹੀਂ ਹੈ ਲੱਸੀ ਮੱਖਣ ਚੋ ਬਾਪੂ ਪਿੰਡ ਬਹੁਤ ਹੋ ਗਿਆ ਸਾਰੇ ਪੀਂਦੇ ਸੀ ਗੁਰੂ ਜੀ ਅੱਗੇ ਤੂੰ ਖੁਸ਼ ਨਹੀਂ ਹੋਏ ਬੇਟਾ ਗਊ ਲੈ ਲਈ ਗੁਰੂ ਜੀ ਕਹਿੰਦੇ ਕਮਲਿਆ ਤੂੰ ਗਊ ਨਹੀਂ ਲਿਆ ਸੀ ਤਾਂ ਵੀ ਮੌਤ ਖੁਸ਼ ਲਿਆ ਜਦੋਂ ਤੇਰਾ ਕਾਲ ਹੈ ਤੂੰ ਕਿੱਥੇ ਖਰੀਦ ਲਿਆ ਗਊ ਜਦ ਤੂੰ ਜਾਂਦੇ ਨਾ ਇੱਥੋਂ ਟੈਲੀਫੋਨ ਕਰ ਵੇਚ ਦੋ ਕਰ ਗੁਆਂਢੀ ਦੇ ਬੰਨ ਦੋ ਤੂੰ ਇਹਦੇ ਨਜ਼ਦੀਕ ਨਾ ਜਾਈਏ ਤੇਰੀ ਮੌਤ ਹੈ ਤੇਰਾ ਕਾਲ ਹੈ ਬਹਾਦਰ ਸਿੰਘ ਨੂੰ ਪੈਸੇ ਤੱਕ ਜਾਣ ਕੇ ਉੱਥੋਂ ਪਕੜ ਗਿਆ ਬਾਈ ਦੂਜੇ ਦਿਨ ਅਸੀਂ ਵਾਪਸ ਆ ਰਹੇ ਸੀ ਮੈਂ ਬਹਾਦਰ ਨੂੰ ਕਿਹਾ ਦੇਖ ਤੁਹਾਡਾ ਹੈਗਾ ਭਰਾ ਤੁਸੀਂ ਕਰਦੇ ਵਿਸ਼ਵਾਸ ਜਿਵੇਂ ਪਿੰਡਾਂ 'ਚ ਕਹਿੰਦੇ ਨਾ ਘਰ ਦੀ ਮੁਰਗੀ ਦਾਲ ਬਰੋਬਰ ਇਹ ਸਾਕਸ਼ਾਤ ਸ਼ਿਵ ਜੀ ਦਾ ਪਰਮਾਤਮਾ ਹੈ ਜੇ ਇਹਨਾਂ ਨੇ ਕਿਹਾ ਤੁਸੀਂ ਮੰਨ ਲਓ ਗਊ ਨੂੰ ਬਣਦੀ ਦੂਰ ਨਜ਼ਦੀਕ ਨਾ ਜਾਈ ਤੂੰ ਲੈ ਮੈਂ ਤਾਂ ਕਹਿੰਦਾ ਇੱਡੀ ਗਊ ਬੜੀ ਮੁਸ਼ਕਿਲ ਹੈ ਦੁੱਧ ਤਾਂ ਬੜੀ ਮੁਸ਼ਕਿਲ ਹੋਇਆ ਇਹ ਤਾਂ ਕਮਲਾ ਮਾਰੀਆਂ ਮੈਡਮ ਅਸੀਂ ਖੈਰ ਖਨ ਇੱਥੇ ਆਏ 12 ਘੰਟੇ ਆਏ 12 ਘੰਟੇ ਤੋਂ ਬਾਅਦ ਅਸੀਂ ਦੁਪਹਿਰੇ ਨੂੰ ਚਲਾ ਗਿਆ ਮੈਂ ਚੰਡੀਗੜ੍ਹ ਆ ਗਿਆ ਮੈਨੂੰ ਤੀਜੇ ਦਾ ਪਤਾ ਲੱਗਿਆ ਬਹਾਦਰ ਸਿੰਘ ਦੇ ਪੇਟ ਤੋਂ ਸਿੰਘ ਮਾਰਿਆ ਅਗਲੇ ਦਿਨ ਕਿਹਾ ਬਹਾਦਰ ਬੁਰੀ ਕਹਿੰਦੇ ਹੁੰਦੇ ਸੀ ਮੈਂ ਹੁਣ ਇਹਨੂੰ ਟਾਲ ਦੇ ਸਕਦਾ ਡਿਲੇ ਕਰ ਸਕਦਾ ਪਰ ਹੁਣ ਅਟਲ ਹੈ ਅੱਜ ਵੀ ਕੱਲ੍ਹ ਮੈਂ ਕਿੰਨਾ ਚਿਰ ਡਿਲੇ ਕਰਦਾ ਰਹਾਂ ਤੁਹਾਨੂੰ ਐਗਜ਼ਾਮਪਲ ਦਿੰਦਾ ਮੇਰੇ ਧੀ ਹੈ ਮੇਰੇ 2 ਬੇਟੇ ਸੀ ਮੇਰੇ ਬੇਟੇ ਬੜਾ ਹੋਇਆ ਮੈਂ ਕਿਹਾ ਵਿਹਲੇ ਹੁੰਦਾ ਸੀ 4 ਸਾਲ ਬਾਅਦ ਕਹਿੰਦੇ ਤੇਰੇ ਇੱਕ ਹੋਰ ਬੇਟਾ ਹੋ ਇਹ 1982 ਦੀ ਗੱਲ ਹੈ ਕਹਿੰਦੇ ਅੱਜ ਤੋਂ 4 ਸਾਲ ਬਾਅਦ ਤੇਰੇ ਇੱਕ ਬੇਟਾ ਹੋ ਪਰ ਤੇਰਾ ਉਹਦੇ ਲੰਬਾ ਸਾਫ਼ ਨਹੀਂ ਹੋਊ ਮੈਂ ਕਿਹਾ ਬੇਟਾ ਤਾਂ ਤੂੰ ਠੀਕ ਦੱਸਿਆ ਆਪ ਹੀ ਗੱਲ ਕਹੀ ਹੈ ਨਾਲ ਕਹਿੰਦੇ ਮੈਂ ਤੈਨੂੰ ਸੱਚਾਈ ਦੱਸ ਤੂੰ ਮੇਰਾ ਦੋਸਤ ਉਹਨੇ ਆਉਂਦੇ ਨਹੀਂ ਚਲੇ ਜਾਣਾ ਤੇਰੇ ਘਰੋਂ ਖੈਰ ਜੀ ਬਾਕੀ 4 ਸਾਲ ਬਾਅਦ ਬੇਟਾ ਰਹਿ ਗਿਆ ਮੈਨੂੰ ਫਿਰ ਬਹਿ ਬਹਿ ਕੇ ਗੁਰਜੀ ਨੇ ਦੱਸਿਆ ਜੀ ਮੈਨੂੰ ਗੁਰਜੀ ਕਹਿੰਦੇ ਸ਼ਿਵ ਨੂੰ ਜਾਣ ਦੇ ਇਹਨੇ ਚਲੇ ਜਾਣਾ ਅੱਜ ਚਲਾ ਜਾਊਗਾ ਕੱਲ੍ਹ ਚਲਾ ਜਾਊਗਾ ਇਹ ਜ਼ਿਆਦਾ ਦੇਰ ਨਹੀਂ ਹੈਗਾ ਤੇਰੇ ਕੋਲ ਤੂੰ ਨਾ ਪਿਆਰ ਪਾਈ ਵੱਡਾ ਹੋ ਗਿਆ ਜੀ ਤੇਰੇ ਘਰ ਤੇਰਾ ਪਿਆਰ ਪੈ ਗਈ ਫਿਰ ਤੁਸੀਂ ਰਹੋਗੇ ਦੋਨੋਂ ਜਾਣੇ ਬੈਠ ਕੇ ਕੌਣ ਚਾਹੁੰਦਾ ਕਿ ਮੇਰਾ ਬੱਚਾ ਚਲਾ ਗਿਆ ਮੈਂ ਯਾਰ ਤੂੰ ਦੁਨੀਆਂ ਨੂੰ ਬਲੈਸ ਕਰਦਾ ਇਹਨੂੰ ਕਿਉਂ ਵੀ ਕਰੇ ਜਾਂ ਮੈਂ ਜ਼ਿਆਦਾ ਜਿੱਦ ਕਰ ਨਹੀਂ ਸ਼ਿਵ ਤੂੰ ਨਾ ਜਿੱਦ ਕਰ ਬਹੁਤ ਪਛਤਾਉਂਗੇ ਬਾਅਦ ਮੈਂ ਕਹਿੰਦੀ ਯਾਰ ਤੂੰ ਘਰ ਤੂੰ ਬਲੈਸ ਕਰ ਕਹਿੰਦੇ ਠੀਕ ਹੈ ਜਦ ਤੱਕ ਮੈਂ ਬੈਠਾ ਠੀਕ ਹੋ ਤੁਸੀਂ ਰਹੋ ਬੇਟੇ ਗੁਰੂ ਜੀ ਦੇ ਜਾਣ ਤੋਂ ਬਾਅਦ ਮੇਰਾ ਬੇਟਾ 26 ਸਾਲ ਦਾ ਸੀ ਬੈਠਾ ਬੈਠੀਆਂ ਚਲਾ ਗਿਆ ਇਹ ਦੁਨੀਆਂ 'ਚੋਂ ਛੋਟਾ ਬੇਟਾ ਸੀ ਮੇਰਾ ਮੈਂ ਮਿਸਿੰਗ ਸਮਝਾਇਆ ਮੈਂ ਕਿਹਾ ਦੇਖ ਇਹ ਹੋਈ ਟੱਲ ਹੈ ਇਹ ਤਾਂ ਇੱਕ ਜੀਣੇ ਦੇਣੇ ਲੈਣੇ ਦੇ ਸੰਬੰਧ 'ਚ ਗੁਰੂ ਜੀ ਆਪਾਂ ਨੂੰ ਪਹਿਲੇ ਦੱਸ ਗਏ ਜੀ ਆਪਾਂ ਉਹਦੀ ਚੁੱਪ ਕਰ ਜਾਂਦੇ ਨਾ ਤਾਂ ਚਲੇ ਜਾਣਾ ਸੀ ਅੱਜ ਕਿੰਨਾ ਪਿਆਰ ਹੈ ਹੁਣ ਤੱਕ ਅਸੀਂ ਉਹਨੂੰ ਰੋਂਦੇ ਹਾਂ ਜਦ ਤੱਕ ਬਹੁਤ ਜਵਾਨ ਸੀ ਮੇਰੇ ਤੋਂ ਵੀ ਉੱਚਾ ਸੀ ਤਕੜਾ ਸੀ ਗੁਰੂ ਜੀ ਨੇ ਸਮਝਾਤਾ ਸੀ ਸ਼ਿਵ ਤੋਂ ਨਾਲ ਹੋਈ ਬਾਤ ਹੁਣ ਦੱਸਦਾ ਇਸ ਕਰਕੇ ਬੇਟੇ ਵੀ ਹੁਣ ਕੱਲ੍ਹ ਕਿੰਨੀ ਲਿਖੀ ਆ ਉਨੇ ਹੀ ਸਾਹ ਲੈਣੇ ਨੇ ਜਿਹੜੀ ਜਗ੍ਹਾ ਲਿਖੀ ਆ ਉੱਥੇ ਸਾਡੀ ਜਾਣੇ ਜਾਣਾ ਖੈਰ ਜਨਵਰੀ 2007 ਚੜ੍ਹਿਆ ਕਹਿੰਦੇ ਸ਼ਿਵ ਨੌਕਰੀ ਛੱਡ ਦੇ ਤੂੰ ਮੇਰੇ ਕੋਲ ਆ ਜਾ ਛੱਡ ਦੇ ਨੌਕਰੀ ਮੈਂ ਕਿਹਾ ਮੇਰੀ ਮਿਸੀ ਬੱਚੇ ਕਿੱਥੇ ਜਾਣਗੇ ਕਹਿੰਦੇ ਤੂੰ ਛੱਡ ਦੇ ਨੌਕਰੀ ਯਾਰ ਇਹਨਾਂ ਨੂੰ ਬਲੈਸ ਕਰ ਦਾਂਗੇ ਇਹਨਾਂ ਦਾ ਸਭ ਕਲਿਆਣ ਕਰ ਦਾਂਗੇ ਤੂੰ ਮੇਰੇ ਕੋਲ ਆ ਜਾ ਮੈਂ ਕਹਿੰਦੀ ਤੁਹਾਡੇ ਕੋਲ ਇੰਨੀ ਦੁਨੀਆਂ ਮੇਲ ਕਰ ਰਹੇ ਤੁਹਾਡੇ ਪੈਰਾਂ 'ਚ ਬੈਠੀ ਰਹਿੰਦੀ ਆ ਪੁਰਾਣਾ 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 ਕਿੰਨੇ ਦੁਨੀਆਂ ਆਉਂਦੀ ਹੈ ਮੈਂ ਕੀ ਕਰੂੰ ਆ ਕੇ ਸ਼ਿਵ ਆਉਂਦੇ ਨੇ ਮੇਰਾ ਦੋਸਤ ਨਹੀਂ ਆਉਂਦਾ ਗਿਆ ਪੈਰ ਮੇਰੇ ਦੋਸਤ ਮੈਂ ਵਾਅਦਾ ਕਰਦਾ ਵੀ ਹਰ ਸ਼ਨੀਵਾਰ ਤੁਹਾਡੇ ਕੋਲ ਆਇਆ ਜਾਊਗਾ ਮੈਂ ਮੇਰੀ ਪੋਸਟਿੰਗ ਵੀ ਵਾਲੇ ਸੀ ਮੈਂ ਜੀ ਹਰ ਸ਼ਨੀਵਾਰ ਨੂੰ ਵਾਲੇ ਜਾਂਦਾ ਸੀ ਵਾਲੇ ਤੋਂ ਸੋਰੀ ਜਦੋਂ ਸ਼ਨੀਵਾਰ ਆਉਣਾ ਸ਼ਾਮ ਛੁੱਟੀ ਹੋਣੀ ਮੈਂ ਦਿੱਲੀ ਚਲੇ ਜਾਣਾ ਗੱਪਾਂ ਗੁੱਪਾਂ ਮਾਰਨੀਆਂ ਮਿਲਣਾ ਹੱਸਣਾ ਖੇਡਣਾ ਸਾਡਾ ਜਿਹੜਾ ਉਸ ਤੋਂ ਬਾਅਦ ਇੱਕ ਦਿਨ ਮੈਂ ਮਾਰਚ 'ਚ ਗਿਆ ਤਾਂ ਗੁਰੂ ਜੀ ਮੈਂ ਬੈਠੇ ਜੀ ਜਾ ਕੇ ਉੱਥੇ ਚੁੱਪਚਾਪ ਚਲੇ ਗਏ ਬੈਡਰੂਮ 'ਚ ਬੈਡਰੂਮ 'ਚ ਗਏ ਤਾਂ ਮੈਂ ਕਿਹਾ ਬੜਾ ਯਾਰ ਮੈਂ ਇਹਨਾਂ ਤਾਂ ਗੱਲ ਹੀ ਨਹੀਂ ਕੀਤੀ ਅਤੇ ਮੇਰੇ ਦੋਸਤ ਨੇ ਪਤਾ ਨਹੀਂ ਕੋਈ ਨਾਰਾਜ਼ ਆ ਕਿਉਂ ਆ ਮੈਂ ਵੀ ਮੈਂ ਜਦੋਂ ਆਇਆ ਨਹੀਂ ਗੱਲ ਕੀਤੀ ਆਪਾਂ ਵੀ ਚੱਲਦੇ ਹਾਂ ਮੈਂ ਹਾਲੇ ਸੋਚ ਹੀ ਰਿਹਾ ਸੀ ਅੰਦਰ ਇੱਕ ਬੰਦਾ ਆਇਆ ਕਹਿੰਦੇ ਸ਼ਿਵ ਕੁਮਾਰ ਕੌਣ ਹੈ ਮੈਂ ਕਿਹਾ ਜੀ ਮੈਂ ਹਾਂ ਕਹਿੰਦੇ ਤੁਹਾਨੂੰ ਗੁਰੂ ਜੀ ਅੰਦਰ ਬੁਲਾ ਰਹੇ ਅੰਪਾਇਰ ਸੀਟ ਅੰਪਾਇਰ ਸੀਟ 'ਚ ਮੈਂ ਅੰਦਰ ਚਲਾ ਗਿਆ ਤਾਂ ਗੁਰੂ ਜੀ ਅੰਦਰ ਵੜ ਜੀ ਲੈਫਟ ਸਾਈਡ 'ਤੇ ਉਹਦੇ ਬੈੱਡ ਲੱਗੇ ਹੋਏ ਸੀ ਰਾਈਟ ਸਾਈਡ 'ਤੇ ਕਲੀਨ ਵਿਛਿਆ ਹੋਇਆ ਸੀ ਮੈਂ ਨੀਚੇ ਬੈਠ ਗਿਆ ਕਲੀਨ ਮੈਨੂੰ ਦੇਖ ਕੇ ਹੱਸ ਪਏ ਕਹਿੰਦੇ ਕਿ ਯਾਰ ਨੀਚੇ ਬੈਠ ਗਿਆ ਕਿ ਉਹਨਾਂ ਦੇ ਚੋਲਾ ਛੱਡਣ ਤੋਂ 3 ਮਹੀਨੇ 2-2.5-3 ਮਹੀਨੇ ਦੀ ਗੱਲ ਪਹਿਲਾਂ ਦੀ ਆ ਤੂੰ ਨੀਚੇ ਬੈਠ ਗਿਆ ਮੈਂ ਕਿਹਾ ਦੋਸਤ ਮੇਰੀ ਹੁਣ ਹਿੰਮਤ ਨਹੀਂ ਹੈ ਮੇਰੀ ਔਕਾਤ ਕਿੱਥੇ ਮੈਂ ਤੁਹਾਡੇ ਬਰਾਬਰ ਬੈਠਾ ਹੁਣ ਬੈਠਾ ਦੀ ਮੇਰੀ ਹਿੰਮਤ ਨਹੀਂ ਪੈ ਰਹੀ ਮੈਂ ਤੁਹਾਡੇ ਨਾਲ ਬਰਾਬਰ ਬੈਠਣਾ ਤੁਸੀਂ ਪਰਮਾਤਮਾ ਮੈਂ ਤਾਂ ਇਨਸਾਨ ਹੈ ਤੁਸੀਂ ਮੇਰਾ ਦੋਸਤ ਨਹੀਂ ਹੈ ਮੈਂ ਕਹਿੰਦਾ ਜੀ ਦੋਸਤ ਹਾਂ ਕਹਿੰਦੇ ਜੇ ਤਾਂ ਮੈਨੂੰ ਦੋਸਤ ਮੰਨਣਾ ਤਾਂ ਆ ਜਾ ਜੇ ਤੂੰ ਵੀ ਮੈਨੂੰ ਭਗਵਾਨ ਮੰਨਣ ਲੱਗਿਆ ਤਾਂ ਬੈਠਾ ਮੈਂ ਜੀ ਉੱਠਿਆ ਮੈਨੂੰ ਯਾਦ ਮੈਂ ਗੁਰੂ ਜੀ ਦੇ ਬਰਾਬਰ ਆ ਕੇ ਬੈਠ ਗਿਆ ਇੱਕ ਲੇਡੀ ਖੜੀ ਸੀ ਕਹਿੰਦੀ ਜਾਂ ਸੇਬ ਪਲੇਟ ਚੱਕ ਲੈ ਗਿਆ ਉਹ ਫਟਾਫਟ ਉਹ 30-35 ਸਾਲ ਦੀ ਕੁੜੀ ਸੀ ਵਿਚਾਰੀ ਪਲੇਟ ਸੇਬ ਚੱਕੂ ਲੈ ਆਈ ਗੁਰੂ ਜੀ ਨੂੰ ਫੜਾਇਆ ਮੈਨੂੰ ਅੱਜ ਵੀ ਯਾਦ ਆ ਗੁਰੂ ਜੀ ਛਿੱਲਣ ਕੱਟਣ ਲੈ ਸ਼ਿਵ ਖਾ ਲਾ ਪਾਣੀ ਲੈ ਸ਼ਿਵ ਖਾ ਮੈਨੂੰ ਉਹਨਾਂ ਨੇ ਦੋਨੋਂ ਸੇਬ ਜ਼ਬਰਦਸਤੀ ਖਿਲਾ ਦਿੱਤੀ ਇੱਕ ਵੀ ਪਾਣੀ ਆਪਣਾ ਖਾਧੀ ਉਹ ਲੇਡੀ ਜਦ ਦੇਖੀ ਉਹਦੇ ਖਚਖੰਝੂ ਸੀ ਮੈਂ ਕਿਹਾ ਬੇਟੀ ਤੁਸੀਂ ਕੋਈ ਉਦਾਸ ਹੋਵੋਗੇ ਕਹਿੰਦੀ ਮੈਨੂੰ ਅੱਜ ਪਹਿਲੀ ਵਾਰ ਗੁਰੂ ਜੀ ਨੇ ਆਵਾਜ਼ ਮਾਰੀ ਹੈ ਮੇਰਾ ਨਾਮ ਲੈ ਕੇ ਮੈਂ ਬਲੈਸ ਹੋ ਗਈ ਬਸ ਮੈਂ ਚਾਹੁੰਦੀ ਸੀ ਮੇਰੇ ਕੋਲ ਗੁਰੂ ਜੀ ਆਵਾਜ਼ ਮਾਰ ਲੈਣ ਪਰ ਤੁਸੀਂ ਕੌਣ ਹੋ ਜੀ ਮੈਨੂੰ ਸੇਬ ਛਿਲ ਛਿਲ ਕੇ ਖਿਲਾ ਰਹੇ ਨੇ ਪਾਣੀ ਪਾਣੀ ਮੈਂ ਕਿਹਾ ਬੇਟੇ ਮੈਂ ਕੀ ਦੱਸਾਂ ਮੈਂ ਕੌਣ ਹੈ ਮੇਰੇ ਕੋਲ ਵਰਡ ਹੀ ਨਹੀਂ ਕੋਈ
खैर सवेरे उठे मैं आ गया सी। उस तो बाद 13 अप्रैल 2007 विसाखी का दिन से जो मैं लास्ट गोली लगी 13 अप्रैल 2007 विसाखी का दिन से रात गुरु बड़ी धूमधाम ना विसाखी मनाते थे। रात के तकरीबन 1:15 मैं गुरु का दोस्त नच रहे हैं टप रहे हैं लोग भंगड़े पा रहे हैं पूरे गिद्धा पा रही हैं डांस